वालेकुम अस्सलाम। तेरा कचेरियां जाना जाना कदों मुकेगा दानी है? जब जमीन का कब्जा मिलेगा। इस चक्कर इस तू अपना खामिन से मरवा बैठी है, कितने मासूम बच्चे भी ना मरवा दें। ले ताड़े ली बच्चे ने वकील साहब, दुश्मन ले शेर। तुसी तारीख पुक्तन की तैयारी करो, इन्हों का रब वारिस है। चलो बच्चे हो। खबरे मेरा दिल क्यों कहता है दानिए कि किसी दिन तेरे अगे ना डिगन वाली कंध आ जानी। काचे हवालदार ने एक बार्डर से जंग लड़ी, ओनू दो मरबे जमीन दी रिश्वत मिल गई। एक जंग बार्डर के अंदर मैं लड़ांगी, क्या जमीन का कब्जा भी मिल जाएगा। लाला हशमत खान ठीक ही कहता थी कि गानी की गुत किसी वेले भी क्यों नहीं बन सकती है, पर मैं ओदे नाल वादा करके आया वहां कि दो मरबे जमीन के वारस दूआ फर्शियां पाओ के लियावांगा। सामने बॉर्डर की लकीर समझ के बंदूक चुप अफजल खां, तैनू पता लगे ताजे हवालदार की जमीन की हद कितों शुरू होंगी है। ऐसे हद से बच्चे मारन तो पहला तैनू बर्बाद करांगा दानिए।
समझ गई होगी दामिने कि मैं अपने भरा का कतल कब तक नहीं भूल सकता। मेरे बाहर आने तो पहले पहले जमीन का कब्जा ना दिता ते उस कबर नाल एक कबर होर बन जाएगी हशमत खां ते उस कबर होवेगी तेरी। तू ते मैंने दुख दे चली ते मैं तेन हाली दुख देने जिस खावन ने तू मुर्दा समझ रही है और मेरी कैद च है वो अज ही मर जाएगा बच्चे कल मर जाएंगे ये खबर सुनदिया सुनदिया तू आप मर जाएगी। बस सोच के करी हशमत खां जिन्ना ने मां की बेइज्जती करन वाले नु कत्ल कर दिता है वो प्यू ते कातल नु मिल दब लेंगे। मैनु पता है तू बच्चे लुका के आई है उन्होंने लभन का वल मैनु आंदा है तेरे खावन की कबर ओथे बनेगी जिथे अफजल खां कतल होया। राजा हवालदार बार्डर का तख्त बहादुर फाजी जिन्हें अपने पिंड से एक सौ एक गोली खा के दो मुरबे जमीन इनाम लेती अपने आप को जिम्मेदार को हांदा शौक रखता है। ये मेरा शौक नहीं हशमत खान हक ये हक लेने ले। तेरी बीवी ने मेरे प्राण को कतल करके 20 साल की सजा सुनी इस तो बाद भी तू तो हशमत खान जदों इस सवालदार के हाथ आजाद होंगे खतरनाक है तू खतरा से खौफ अति अपने आप से सुहा करने का मैनू बच्चों नाल मिल लेंदे हशमत खान फिर वेखी तेरे सिर ते केड़ी केड़ी बिजली टिकती है। यार मैं कितों आया किए आया किस हाल च आया तेरे सारे सवालों का इको जवाब है करम दीना मैं चौधरी हशमत खान की कैद कट के आया वहां दिन के चानन च मैं तेरे को इसलिए नहीं आया करम दीना कि मैं पता सी गैर दुश्मन मेरा पीछा करता करता मेरे पुत्रा तक आवेगा सलसल दो साल इस जागीर के वारसा का पता उन्हें मेरे को पूछया करम दीना तू नहीं जानना इन्हों का पता पूछने लिए उन्हें दो साल से क्यों की है। मैं इस गल का दो साल तू पता सी जेड़ा ताट मैं अपने बूहे से लादा मैं सी दिता जेड़े वो सुराग सन मैं सारे बंद कर दिए तेरे पुत्रा के नाल मैं अपना पुत्र के अपनी धी भी बंद कर दी आओ तेरे दोवे बच्चे सलामत लियाओ कही उठे मेरिया हाथ कड़िया खोल दे करम दीना यार किन वक्त आए खोल देना वा जरा कुछ खा पी दे वक्त जाया ना कर करम दीना मेरिया हाथ कड़िया खोल दे दो साल बाद आया मैं बच्चों उठा इन्होंने गल कर ना
ਇਹਨਾਂ ਨੂੰ ਸੁੱਤਿਆਂ ਰਹਿਣ ਦੇ। ਸਾਨੂੰ ਪਤਾ ਹੈ ਬੰਦਾ ਗਹਿਰੀ ਨੀਂਦ ਸੁੱਤਾ ਹੋਵੇ ਉਹਨੂੰ ਉਠਾਈਏ ਤਾਂ ਉਹਨੂੰ ਬੜੀ ਤਕਲੀਫ ਹੁੰਦੀ ਹੈ। ਇਸ ਲਈ ਜਦੋਂ ਅਸੀਂ ਸੌਂਦੇ ਹੁੰਦੇ ਸਾਂ ਤਾਂ ਦੁਸ਼ਮਣ ਆ ਕੇ ਸਾਨੂੰ ਉਠਾ ਦਿੰਦਾ ਹੁੰਦਾ ਸੀ। ਇਹਨਾਂ ਨੂੰ ਸੁੱਤਿਆਂ ਰਹਿਣ ਦੇ। ਤੂੰ ਛੇਤੀ ਜਾ ਕੇ ਕਾਗਜ਼ ਤੇ ਕਲਮ ਲੈ, ਮੈਂ ਕਾਨੂੰਨ ਲਈ ਕੁਛ ਲਿਖਣਾ ਚਾਹੁੰਦਾ। ਮੈਂ ਹੁਣੇ ਲੈ ਕੇ ਆਇਆ। ਤਾਜ ਜੀ ਨਾ ਤੂੰ ਜੋ ਕੁਛ ਲਿਖਣਾ ਲਿਖ, ਮੈਂ ਛੈਣੀ ਤੇ ਹਥੌੜਾ ਲੈ ਕੇ ਹੁਣੇ ਆ। ਕਰੇ ਤਾਜਾ ਹਵਾਲਦਾਰ ਆਪਣੇ ਮੁਲਕ ਦੇ ਬਾਰਡਰ ਦੀ ਲਕੀਰ ਤੋਂ ਲੰਮੀ ਕਹਾਣੀ ਦਾ ਇੱਕ ਕਿਰਦਾਰ, ਜਿਹਨੇ 12 ਸਾਲ ਆਪਣੇ ਮੁਲਕ ਲਈ ਜਾਨ ਤਲੀ ਕੇ ਰੱਖੀ। 12 ਸਾਲ ਬਾਰਡਰ ਤੇ ਲਹੂ ਰੋਲਣ ਦੇ ਬਦਲੇ ਮੈਨੂੰ ਆਪਣੇ ਬੱਚਿਆਂ ਲਈ ਇੱਕ ਜਾਗੀਰ ਮਿਲੀ, ਪਰ ਜਾਗੀਰ ਦੀ ਹੱਦ ਤੇ ਮੈਨੂੰ ਬਾਰਡਰ ਦੀ ਹੱਦ ਤੋਂ ਉਸ ਪਾਰ ਰਹਿਣ ਵਾਲੇ ਦੁਸ਼ਮਣਾਂ ਤੋਂ ਵੀ ਵੱਡਾ ਬੇਗੈਰਤ ਦੁਸ਼ਮਣ ਨਜ਼ਰ ਆਇਆ। ਇਸੇ ਲਈ ਤੈਨੂੰ ਛੱਡਿਆ ਸੀ ਕਿ ਤੂੰ ਆਪਣੇ ਵਾਰਸ ਆਪਣੀ ਕੰਢ ਪਿੱਛੇ ਮੇਰੇ ਸਾਹਮਣੇ ਲੈ ਕੇ ਆਵੇ ਤੇ ਤੁਹਾਨੂੰ ਕੱਠਿਆਂ ਕਫਣੀ ਡਬਲ ਕਰ ਦਿਆਂ। ਲਾਸ਼ ਚੁੱਕੇ ਕੋੜੇ ਦੇ ਪਾ ਲਾ ਓਏ। ਤਾਜੀਏ
ਤੇ ਨਸਾਂ ਮੇਰੇ ਪੁੱਤਰ ਨਹੀਂ ਮਰ ਸਕਦੇ। ਹਾਂ ਮੈਂ ਵੀ ਸੁਣਿਆ ਕਿ ਤੇਰੇ ਪੁੱਤਰ ਬਹੁਤ ਬਹਾਦਰ ਨੇ ਪਰ ਉਹ ਮਾਸੂਮ ਸਨ। ਰੱਬ ਕਰੇ ਕਿ ਉਹ ਜਿੰਦੇ ਹੋਣ, ਪਰ ਜਿਹੜਾ ਤੇਰੇ ਖਾਵਨ ਨੂੰ ਕਤਲ ਕਰ ਸਕਦਾ ਉਹ ਤੇਰੇ ਗੋਲੀਆਂ ਨਾਲ ਨਹੀਂ ਮਰ ਸਕਦੇ। ਦਾਨੀਏ ਇਹ ਸੋਚ ਕੇ ਕੈਦ ਕੱਟ ਕੇ ਤੂੰ ਇੱਕ ਤੇ ਔਲਾਦ ਜਮਾ ਹੈ। ਮੈਂ ਸ਼ੇਰ ਜੰਮੇ ਨੇ ਸੋਚ ਕੇ ਚੇਲ ਕੱਟਾਂਗੀ ਤੇ ਮੈਂ ਸ਼ੇਰਾਂ ਦੀ ਮਾਂ। ਸਲਾਮ ਚਧਰਾਣੀ ਜੀ। ਐਲੋ ਫੜੋ ਬੰਦੂਕ, ਇਹ ਰਾਜੀ ਜਾਨ ਦੀ ਹਫਾਜ਼ਤ ਕਰੇਗੀ। ਬਾਬੇ ਕਰਮਦੀਨ ਨੇ ਤੁਹਾਨੂੰ ਲੈਣ ਵਾਸਤੇ ਮੈਨੂੰ ਭੇਜਿਆ। ਪਰ ਉਹ ਆਪ ਕਿਉਂ ਨਹੀਂ ਆਇਆ? ਕੀ ਦੱਸਾਂ ਚਧਰਾਣੀ ਜੀ, ਜਦੋਂ ਦੀ ਤੁਹਾਡੀ ਪੁੱਤਰਾਂ ਦੀ ਜੋੜੀ ਵਿਛੜੀ ਹੈ ਉਹ ਕੁਆਟਰ ਦੀ ਕੰਧ ਨਾਲ ਕੰਧ ਹੀ ਹੋ ਗਿਆ ਜੇ। ਆ ਮੈਨੂੰ ਉਹਦੇ ਕੋਲ ਲੈ ਜਾ। ਆਓ ਬਿਮਿਲਾ ਬੈਠੋ। ਇਸ ਕੁਆਟਰ ਦਾ ਬੂਹਾ ਬੰਦ ਸੀ ਦਾਨੀਏ, ਤੂੰ ਆਈ ਹੈ ਤੇ ਖੁੱਲੀ। ਪੂਰੇ 20 ਸਾਲ ਮੈਂ ਇਸ ਕੁਆਟਰ ਦੀ ਕੰਧ ਨੂੰ ਲੱਗ ਕੇ ਬੈਠਾ, ਖੋਲਣ ਦਾ ਹੌਸਲਾ ਹੀ ਨਹੀਂ ਹੋਇਆ। ਹੌਸਲਾ ਇਸ ਲਈ ਨਹੀਂ ਹੋਇਆ ਕਿ ਮੈਂ ਇਹਨੂੰ ਜਦੋਂ ਖੋਲਣ ਲੱਗਦਾ ਸੀ ਮੈਨੂੰ ਇੰਜ ਲੱਗਦਾ ਸੀ ਦਾਨੀਏ ਜਿਵੇਂ ਮੈਂ ਪਤਾ ਹੀ ਨਹੀਂ ਗਿਆ। ਐਸੀ ਕਿਹੜੀ ਗੱਲ ਸੀ ਕਰਨ ਦੀ? ਨਾ ਤੂੰ ਆਪਣੀ ਦੋ ਪਿੱਤਰ ਮੇਰੇ ਕੋਲ ਅਮਾਨਤ ਛੱਡ ਗਈ ਸੀ ਨਾ। ਲੋਕ ਆਪ ਦੋਨੋਂ ਅਮਾਨਤ ਮਿੱਟੀ ਦੇ ਸਪੁੱਤ ਕਰ ਦਿੱਤੀ ਜਾਵੇ ਤੇ ਉਹਨੂੰ ਉਹ ਵੀ ਨਹੀਂ ਖਾਂਦੀ। ਮੈਂ ਕਿਹੋ ਜਿਹਾ ਕਹਿੰਦਾ ਤੇਰੇ ਦੋ ਪੁੱਤਰ ਚਰਚ ਕਰ ਗਿਆ। ਮੈਂ ਕੋਈ ਬੰਦਾ ਨਹੀਂ, ਮੈਂ ਕੋਈ ਬੰਦਾ ਨਹੀਂ, ਮੈਂ ਕੋਈ ਬੰਦਾ ਨਹੀਂ। ਮੇਰੇ ਪੁੱਤਰਾਂ ਦਾ ਇਸ ਘਰ ਵਿੱਚੋਂ ਜਾਣ ਵਾਲਾ ਰਾਹ ਤੇ ਵਹਾ ਪੈਰਾਂ ਦੇ ਨਿਸ਼ਾਨ ਮੈਂ ਕੱਜ ਦਿੱਤੇ ਸੀ। 20 ਸਾਲਾਂ ਦੇ ਕੱਜੇ ਨਿਸ਼ਾਨ ਵੇਖ ਲੈ ਦਾਨੀ ਇਹ ਰਾਹ ਆਈ ਜਾਣ ਦੇ ਰਾਹ ਦਾ ਮੈਨੂੰ ਪਤਾ। ਜੇ ਆਉਣ ਦੇ ਰਾਹ ਦਾ ਪਤਾ ਹੁੰਦਾ ਇਸ ਕੁਆਟਰ ਦੀ ਕੰਧ ਨਾਲ ਮੈਂ 20 ਸਾਲ ਕਦੀ ਨਾ ਲੱਗ ਕੇ ਬੈਠ ਜਾ। ਤੇਰਾ ਆਪਣਾ ਵੀ ਦੇਖ ਪੁੱਤਰ ਸੀ। ਹਾਂ ਉਹਨੂੰ ਤਾਂ ਮਿਲਾ ਜਦੋਂ ਅਸੀਂ ਤੇਰੇ ਪੁੱਤਰਾਂ ਦਾ ਪਹਿਰਾ ਨਾ ਦੇ ਸਕਦੇ, ਜਦੋਂ ਦੁਸ਼ਮਣ ਦੇ ਤੌਰ ਤੋਂ ਆਪ ਹੀ ਕਰੋ ਅਸੀਂ ਆਪ ਹੀ ਆਪਣੇ ਪੁੱਤਰ ਨੂੰ ਘਰੋਂ ਬਾਹਰ ਕਰ ਦਿੱਤਾ। ਜਿਹੜਾ ਤੇਰੇ ਪੁੱਤਰਾਂ ਦਾ ਪਹਿਰਾ ਨਾ ਦੇ ਸਕੇ ਉਹ ਆਪਣੇ ਪੁੱਤਰ ਨੂੰ ਪੁੱਤਰ ਕਿਸ ਤਰ੍ਹਾਂ ਆਖ ਸਕਦਾ? ਤੇਰੇ ਪੁੱਤਰਾਂ ਦੇ ਜਾਣ ਦਾ ਰਾਹ ਸਾਨੂੰ ਯਾਦ ਹੀ ਕਰਨੀ, ਪਰ ਆਪਣੇ ਪੁੱਤਰ ਦੇ ਜਾਣ ਦਾ ਰਾਹ ਸਾਨੂੰ ਯਾਦ ਨਹੀਂ। ਅਸੀਂ ਇਹਨੂੰ ਕੰਨ ਮੋੜ ਕੇ ਕਹਿ ਦਿੱਤਾ ਸੀ ਜਾ ਇੱਥੋਂ ਚਲਾ ਜਾ। ਜਿਸ ਦਿਨ ਦਾਨੀ ਦੇ ਦੋਵੇਂ ਪੁੱਤਰ ਸਾਡੀ ਕੰਢ ਮਗਰ ਖਲੋਤੇ ਦੇਖੇ ਉਸ ਦਿਨ ਆ ਜਾਣੀ ਅਸੀਂ ਤੈਨੂੰ ਪੁੱਤਰਾ। ਅਸੀਂ ਤੇਰੀਆਂ ਅੱਖਾਂ ਤੇ ਅੰਗੂਠੇ ਤੇ ਨਹੀਂ ਰੱਖ ਸਕਦੇ, ਇਸ ਲਈ ਤੂੰ ਮਾਂ ਜੋ ਹੁੰਦੀ ਪਰ ਹੱਥ ਦੂਰ ਦੇ ਕੇ ਕਹਿ ਸਕਦੇ ਕਿ ਆਪ ਆਪਣੇ ਦੋ ਪੁੱਤਰਾਂ ਵਾਸਤੇ ਸਾਨੂੰ ਨਹੀਂ ਰੋਕ ਸਕਦੇ।
ਤੇ ਸਾਡੇ ਕੱਲੇ ਕੱਲੇ ਪੁੱਤਰ ਵਾਸਤੇ ਰੋਣ ਲੱਗ ਪਈ। ਕਰਨਤੀ ਨਾ, ਤੂੰ ਖਾਤੇ ਚ ਲਿਖਿਆ ਸੀ ਕਿ ਮੇਰੀ ਧੀ ਤੇਰੇ ਕੋਲ ਹੈ। ਲਿਖਿਆ ਸੀ ਆਨਤ ਬਹਾਉ। ਤੂੰ ਤੱਕ ਰਹੀ ਹੈ, ਇਹ ਤੇਰੀ ਮਾਂ ਹੀ ਮਾਂ। ਸਾਲਾਂ ਦੀ ਵਿਛੜੀ ਹੋਈ ਜੀ ਤੇਰੀ ਵਿਕਣ ਲੱਗੀ, ਤਾਂ ਤੇਰੇ ਚਿਹਰੇ ਤੇ ਕੋਈ ਖੁਸ਼ੀ ਕਿਉਂ ਨਹੀਂ ਆਈ? ਕਰਨਜੀ ਨਾ, ਬੰਦਾ ਜਦੋਂ ਬਹੁਤ ਪਿਆਸਾ ਹੋਵੇ ਨਾ, ਜਦੋਂ ਤੱਕ ਪਾਣੀ ਨਾ ਮਿਲੇ ਸਬਰ ਹੁੰਦਾ ਹੈ। ਇੱਕ ਘੁੱਟ ਪੀ ਲਵੇ ਤੇ ਫਿਰ ਕੀ ਕਰਦਾ, ਪੂਰਾ ਗਲਾਸ ਪੀ ਜਾਵੇ। ਨਹੀਂ ਸੀ ਮਿਲੀ ਨਾ ਤੇ ਸੋਚਿਆ ਕੋਈ ਗੱਲ ਨਹੀਂ, ਅੱਜ ਤੀ ਸੀ ਮੇਰੇ ਨਾਲ ਲੱਗੀ ਹੈ ਤੇ ਜੀ ਕਰਦੇ ਦੋਵੇਂ ਪੁੱਤਰ ਮੇਰੀ ਕੰਡ ਪਿੱਛੇ ਆ ਖਲੋਣ। ਕਰਮਦੀਨਾ, ਮੇਰੇ ਖਾਵਣ ਦੀ ਕਬਰ ਕਿੱਥੇ? ਲਾਸ ਚੁੱਕ ਕੇ ਲੈ ਗਏ, ਕਿੱਥੇ ਦਫ਼ਨ ਕੀਤਾ? ਤੇਰੇ ਖਾਵਣ ਦੀ ਕਬਰ ਉਸੇ ਥਾਂ ਤੇ ਬਣਾਵਾਂਗਾ ਦਾਨੀਏ, ਜਿੱਥੇ ਤੂੰ ਮੇਰੇ ਭਰਾ ਨੂੰ ਮਾਰ ਕੇ ਸੁੱਟਿਆ ਸੀ। ਤੇਰੀ ਕਬਰ ਤੇ ਦੋ ਅੱਥਰੂ ਸੁੱਟ ਚੱਲੀਆਂ ਸਰਤਾਜ, ਜਿਸ ਦਿਨ ਜਵਾਨ ਪੁੱਤਰਾਂ ਨੂੰ ਲੈ ਕੇ ਆਵਾਂਗੀ ਉਸ ਦਿਨ ਹਸ਼ਮਤ ਖਾਨ ਤੇਰੀ ਕਬਰ ਨੂੰ ਤੇਰੀ ਨਹੀਂ ਤਾਜ ਮਹਿਲ ਆਖੇਗਾ। ਨੀਏ ਤੂੰ ਤੇ ਕੈਦ ਮੁੱਕ ਗਈ? ਹਾਂ, ਮੇਰੀ ਸਜ਼ਾ ਤੇ ਮੁੱਕ ਗਈ ਹੈ, ਹੁਣ ਤੇਰੀ ਸ਼ੁਰੂ ਹੋਣ ਵਾਲੀ ਹੈ। ਹਸ਼ਮਤ ਖਾਨ, ਮੇਰੇ ਤੇਰੇ ਤੇ ਸਿਰਫ ਤਿੰਨ ਸਵਾਲ ਨੇ। ਪਹਿਲਾ ਸਵਾਲ ਇਹ ਵੇ, ਜਦੋਂ ਮੇਰਾ ਖਾਵਨ ਕਤਲ ਹੋਇਆ ਸੀ ਤੇਰੇ ਨਾਲ ਕੌਣ ਕੌਣ ਸੀ? ਤੇ ਦੂਜਾ ਸਵਾਲ ਇਹ ਵੇ, ਮੇਰੇ ਪੁੱਤਰ ਕਿੱਥੇ? ਤੇ ਤੀਜਾ ਸਵਾਲ ਇਹ ਵੇ, ਮੇਰੀ ਜ਼ਮੀਨ ਕਿੱਥੇ? ਮੇਰੇ ਪਹਿਲੇ ਸਵਾਲ ਦਾ ਜਵਾਬ ਇਹ ਵੇ, ਮੇਰੇ ਸੱਜੇ ਖੱਬੇ ਹਰ ਮੁਸੱਲੇ ਪਹਿਰੇਦਾਰ ਦੇ ਹੱਥ ਤੇ ਤੇਰੇ ਖਾਨ ਦੇ ਕਤਲ ਦਾ ਖੂਨ ਹੈ। ਸਾਰੇ ਪਛਾਣ ਲੈਣੇ। ਤੇਰੇ ਦੂਜੇ ਸਵਾਲ ਦਾ ਜਵਾਬ ਇਹ ਵੇ,
तेरे पुत्रा की तलाश तेरे तो वध मैं वे मिल पे तो तेन मरण की थां नहीं लगी तेरे तीसरे सवाल का जवाब कुछ नहीं किया कि तो एक कमजोर औरत है क्या चली जाए था जागीर दारा मैं तेरी हवेली एक बारी फेर आवा कली नहीं हसमत खां बोलो जदो मेरे मोटे नाले जागीर दे बरस होंगे इन्हों छवियां बंदूक की छां थले तू जाएगी वो तैन तेरे घर तक दसदिया रहन किया जगीर के वारस लीची कुछ देख पा रहे हो हाथ ताडे च कागज है इस कागज से की लिखा ये तो दसो इस कागज से लिखे नु मिटाने लई सफर कर रही हूँ मां जी मैं पहली बार इस जागीर च किसी नु परेशान वेख्या नहीं तो इस जागीर च हर पासे ते हर चेहरे ते खुशियां खुशियां रहिंदियां ने क्यों ये लाखे का इलाका है इतने ना कोई जुलम करता तो ना कोई जुलम सहीद है जिधर वेखो जिन्हू वेखो अपनी लगन में नचदा फिरता है Hey, Shamari, hey, hey.
ਸਾਡੇ ਤੇ ਸਾਰਾ ਕੁਝ ਵੇਖ ਸੁਣ ਲਿੱਤਾ ਈ ਕੁਝ ਹੱਥਾਂ ਵੀ ਖਾ ਲਿਆ ਤੈਨੂੰ ਇਹ ਕੰਮ ਕਰਦਿਆਂ ਹਜ਼ਾ ਨਹੀਂ ਆਉਂਦੀ ਕਿਉਂ ਨਸ਼ਿਆਂ ਗਾਣਾ ਤੇ ਸਾਡਾ ਪੇਸ਼ਾ ਏ ਕਰਦੀ ਰਹੋ ਕਰਦੀ ਰਹੋ ਮੇਰਾ ਮਤਲਬ ਇਹ ਤੇ ਜੇ ਨੱਚਦਿਆਂ ਨੱਚਦਿਆਂ ਤੈਨੂੰ ਕੋਈ ਚੁੱਕੇ ਲੈ ਜਾਏ ਤੇ ਫੇਰ ਇਹ ਲੈ ਜਾਏ ਚੁੱਕੇ ਕਿਹੜੀ ਏਡੀ ਭਾਰੀ ਪਕਵਾਸਾ ਕਰ ਐ ਲਾਖੇ ਦੀ ਯਕੀਨ ਏ ਇੱਥੇ ਉਹਦੀ ਮਰਜ਼ੀ ਤੋਂ ਬਗੈਰ ਕੋਈ ਪੈਰ ਨਹੀਂ ਚੁੱਕ ਸਕਦਾ ਕੁੜੀਆਂ ਚੁੱਕਣੀਆਂ ਤੇ ਬੜੀ ਦੂਰ ਦੀ ਗੱਲ ਏ ਇਹ ਲਾਖਾ ਕੌਣ ਹੈ ਇੱਕ ਜੰਗਲ ਦਾ ਸੂਰ ਜਿੱਧਰ ਜਾਂਦਾ ਉਹ ਜਹਿੜਾ ਪਾ ਦਿੰਦਾ ਪਰ ਜਾਂਦਾ ਸਿੱਧਾ ਇਸ ਕਾਂਗੇ ਵਾਲੇ ਦੇ ਘਰ ਆਪਣਾ ਹੋਣ ਵਾਲਾ ਓਏ ਉਹਨੂੰ ਕੀ ਪਾਣੀ ਜੰਮਿਆ ਇਹ ਪੱਕਾ ਪਤਾ ਨਹੀਂ ਵੀ ਉਹ ਜੰਮਿਆ ਕਿਉਂ ਗਿਆ ਬੇਟਾ ਤੈਨੂੰ ਤੇ ਉਦੋਂ ਪਤਾ ਲੱਗਦਾ ਜਦੋਂ ਤੂੰ ਵਧਾਈ ਮੰਗਣ ਜਾਂਦਾ ਵੈਸੇ ਗੱਲ ਇਮਾਨਦਾਰੀ ਦੀ ਆ ਵੀ ਦਹਿਸ਼ਤ ਕੀ ਮਸਮਾ ਲਾ ਕੇ ਖਲੋ ਗਈ ਹੈ ਪੁੱਟੀਏ ਆਪੇ ਮਰਚਾ ਇਸ ਲਈ ਤੇਰੀ ਮੌਤ ਦਾ ਬਿਆਨਾ ਸਾਨੂੰ ਹਸ਼ਮਤ ਖਾਨ ਨੇ ਦੇ ਦਿੱਤਾ ਤੈਨੂੰ ਵੇਖ ਕੇ ਫਾਇਰ ਕਰਨ ਨੂੰ ਜੀ ਨਹੀਂ ਕਰਦਾ ਫੇਰ ਤੂੰ ਬੰਦੂਕ ਦਾ ਕੋੜਾ ਨੱਪ ਕੇ ਤੇ ਵੇਖ ਤੈਨੂੰ ਇਹ ਬੁੱਢੀ ਦੀਵਾਰੇ ਚੀਨ ਤੋਂ ਵੀ ਭਾਰੀ ਲੱਗੇਗੀ ਓਏ ਪੱਖਾ ਕਿਉਂ ਕਰਦੇ ਹੋ ਫਾਇਰ ਖੋਲੋ ਗੋਲੀਆਂ ਸੋਚ ਕੇ ਚਲਾਈ ਹੁੰਡਿਆ ਕਿ ਲੱਖ ਦੀ ਜ਼ਖੀਰ ਹੈ ਤੇ ਲੱਖਾਂ ਤੇਰੇ ਦੇ ਕਾਫਲਾਂ ਦੇ ਸਿਰ ਤੇ ਟੁੱਟਣ ਵਾਲੀ ਕਿਉਂ ਮਦਨ ਆਏ ਅਰੇ ਔਰਤ ਉੱਤੇ ਗੋਲੀ ਚਲਾਉਂਦੇ ਹੋ ਤੁਸੀਂ ਤੇ ਮੈਨੂੰ ਸਾਥ ਐ ਲੱਗੇ ਓਏ ਕਿਆਮਤ ਅਸੀਂ ਅੱਜ ਹੀ ਵੇਖਾਂਗੇ ਕਾਤਲਾਂ ਤੇ ਕਿਆਮਤ ਕਿਵੇਂ ਚੁੱਕੀ ਹੈ ਸਾਨੂੰ ਮਾਫ ਕਰਕੇ ਲਾਖਿਆ ਤੁਹਾਡਾ ਤੇਰਾ ਕੋਈ ਵੈਰ ਨਹੀਂ ਲਾਖਿਆ ਓਏ ਬਹਾਦਰ ਲਾਲਿਆ ਅਸੀਂ ਤੇਰੇ ਨਾਲ ਵਾਅਦਾ ਕਰਨੇ ਆ ਕਿ ਅੱਗੇ ਤੋਂ ਤੇਰੇ ਇਲਾਕੇ ਚ ਕਦੀ ਨਹੀਂ ਆਵਾਂਗੇ ਕਦੀ ਨਹੀਂ ਆਵਾਂਗੇ ਤੁਹਾਡੇ ਪਿਓ ਦੀ ਵੀ ਤੋਬਾ ਇਸ ਪਿਓ ਕੋਲੋਂ ਕਿਵੇਂ ਬਚੋਗੇ ਮੇਰੇ ਇਲਾਕੇ ਚ ਪੁਲ ਪੁਲੇਖੇ ਕਿਸੇ ਔਰਤ ਦਾ ਸਿਰ ਨੰਗਾ ਰਹਿ ਜਾਏ ਤੇ ਸੂਰਜ ਸਵੇਰ ਕਰਨੀ ਭੁੱਲ ਜਾਂਦਾ ਹੈ ਤੁਸੀਂ ਕਮਜ਼ੋਰ ਤੇ ਕੱਲੀ ਔਰਤ ਹੱਥ ਕਿਵੇਂ ਚੁੱਕਿਆ ਤੈਨੂੰ ਇਸ ਔਰਤ ਨੂੰ ਕੱਲਿਆਂ ਤੇ ਕਮਜ਼ੋਰ ਕਹਿਣ ਦੀ ਜੁਰਤ ਕਿਵੇਂ ਹੋਈ ਕਜੀ ਤੈਨੂੰ ਜਿਵੇਂ ਤੇਰੀ ਕੰਡ ਪਿੱਛੇ ਲੱਖਾਂ ਲਾਖੇ ਨੇ ਬੱਤੀ ਤੇ ਤੈਨੂੰ ਹਰ ਲਾਖਾ ਮੇਰੇ ਪੈਰਾਂ ਵਿੱਚ ਦਿਸੇਗਾ ਲੱਖਾਂ ਮਾਵਾਂ ਪੁੱਤਰ ਮੰਗਦਿਆਂ ਮੰਗਦਿਆਂ ਮਰ ਜਾਣ ਇੱਕ ਲੱਖਾ ਜੰਮਦਾ ਹੀ ਮਾਈ ਤੇਰੇ ਜੇ ਲੱਖਾਂ ਲੱਖੇ ਮੱਥੇ ਰਵੜ ਰਵੜ ਕੇ ਦੁਆ ਮੰਗਣ ਤੇ ਦੁਨੀਆ ਇੱਕ ਦਾਨੀ ਦਾ ਪਾਰ ਚੁੱਕ ਸਕਦੀ ਹੈ ਮਾਂ ਸੱਚੇ ਹੁਣ ਤੇ ਉਹਨਾਂ ਦਾ ਲਹੂ ਪੀਣ ਨੂੰ ਦਿਲ ਕਰਦਾ ਮਾਈ ਜਿਨ੍ਹਾਂ ਨੇ ਤੇਰਾ ਦੁੱਧ ਪੀਤਾ ਸ਼ੇਰਾਂ ਦੀ ਮਾਂ ਨੂੰ ਆਪਣੇ ਸ਼ੇਰਾਂ ਲਈ ਸ਼ਿਕਾਰ ਵੀ ਤੇਰੇ ਵਰਗਾ ਹੀ ਚਾਹੀਦਾ ਸੀ ਉੱਠੋ ਤੇ ਜਾਓ ਨਵੀਆਂ ਬੰਦੂਕਾਂ ਤੇ ਨਵੀਆਂ ਬਾਹਾਂ ਲੈ ਕੇ ਦਾਨੀ ਦੇ ਸਿਰ ਤੇ ਦੂਜੀ ਵਾਰੀ ਗੱਜੋ ਲਾਥੇ ਨੂੰ ਪਤਾ ਲੱਗੇ ਮੈਦਾਨੀ ਤੇ ਮਾਂ ਸ਼ੇਰਾਂ ਦੀ ਮਾਂ ਕਿਵੇਂ ਬਣਦੀ ਹੈ ਤੇਰੇ ਘਰ ਕੋਈ 20 ਸਾਲਾ ਪੁਰਾਣਾ ਕਾਤਲ ਤੇ ਨਹੀਂ ਰਹਿੰਦਾ ਵੇਖੋ ਜਿਹਾ ਬੇਗੈਰਤ ਸਿਰਫ ਹਸ਼ਮਤ ਖਾਨ ਦੀ ਹਵੇਲੀ ਵਿੱਚ ਰਹਿੰਦਾ ਚੱਲ ਵੇ
ਹੁਣ ਫਿਰ ਤੇਰੇ ਪਿੰਡਾਂ ਤੋਂ ਪਹਿਲਾਂ ਅਸ਼ਮਤ ਖਾਨ ਦੀ ਹਵੇਲੀ ਦਾ ਦਰਵਾਜ਼ਾ ਖੋਲਾਂਗਾ। ਲੱਤ ਨਾਲ ਬੂਹਾ ਖੋਲਣ ਦਾ ਇਹ ਨਵਾਂ ਤਰੀਕਾ ਅਸੀਂ ਪਹਿਲੀ ਵਾਰ ਦੇਖਿਆ। ਇਹ ਵੀ ਹੋ ਸਕਦਾ ਹੈ ਅਸ਼ਮਤ ਖਾਨ ਕਿ ਤੁਸੀਂ ਬੜੀ ਆਵਾਜ਼ ਤੇ ਹਰ ਬੂਹਾ ਤੋੜਦੇ। ਇਹੋ ਜਿਹਾ ਦਾਅਵੇ ਤੇ ਸਾਡੇ ਔਰ ਦੁਸ਼ਮਣ ਨੂੰ ਕਰਨ ਦੀ ਜਰੂਰਤ ਨਹੀਂ ਆਉਂਦੀ। ਕਿਤੀਆਂ ਨਸਲਾਂ ਦੇ ਅਸੀਂ ਕਤਲ ਹੋਈਏ ਕਹਿੰਦੇ ਅੱਜ ਦੇਖੇ ਪਹਿਲੀ ਵਾਰ ਕਤਲ ਕਰਨ ਦਾ ਸ਼ੌਕ ਤੈਨੂੰ ਅੱਜ ਪਿਆ ਜਾਂ ਅੱਜ ਤੋਂ 20 ਸਾਲ ਪਹਿਲਾਂ ਵੀ ਸੀ। ਮੈਂ ਤੈਨੂੰ ਇੱਥੇ ਆਪਣਾ ਦੁੱਖ ਦੱਸਣ ਨਹੀਂ ਆਇਆ ਸ਼ਕੀਰ ਸਾਰਾ, ਮੇਰਾ ਫਾਇਦਾ ਪੁੱਛਣ ਲਈ ਆਇਆ ਵਾ। ਜੇ ਤੇਰੀ ਕੰਨ ਪਿੱਛੇ ਕੋਈ 20 ਸਾਲਾ ਪੁਰਾਣਾ ਕਤਲ ਹੈ ਮੇਰਾ ਦੁਸ਼ਮਣ ਸਮਝ ਕੇ ਮੇਰੇ ਹਵਾਲੇ ਕਰਦੇ। ਹਾਏ ਮੈਂ ਪੁੱਤੇ ਬੰਦੇ ਨੂੰ ਬੰਦਾ ਨਹੀਂ ਸਮਝਦਾ, ਮੈਂ ਉਹਨਾਂ ਆਪਣੀ ਬਹੁਤ ਕਿਸ ਤਰ੍ਹਾਂ ਸਮਝ ਸਕਦਾ ਵਾ। ਜੇ ਤੇਰਾ ਸਾਥ ਸਿਰਫ ਹੈਗਾ ਤੇ ਜਾ ਜਾ ਮੇਰੀ ਕੰਨ ਪਿੱਛੇ ਜਵਾਨ ਤੇ ਕਰੀਅਰ ਕਤਲ ਲੈ। ਮੈਨੂੰ ਪਹਿਲਾਂ ਸ਼ੱਕ ਹੋਏ ਰੰਨਾ ਪਿੱਛੇ ਕਿਰਾਏ ਦੇ ਕਾਤਲ ਭੇਜਣ ਵਾਲੇ ਦੀ ਕੰਢ ਪਿੱਛੇ ਤੇ ਖੈਰ ਤੇ ਹੋ ਸਕਦੇ ਨੇ, ਮੇਰਾ ਦੁਸ਼ਮਣ ਨਹੀਂ ਹੋ ਸਕਦਾ। ਤਕਵੀਰਦਾਰ ਜੀ ਮੇਰੇ ਸਾਲੀ ਦਾ ਕੰਨ ਦੀ ਬਾਹ ਬਣ ਕੇ ਆਇਆ ਲੱਗਦਾ, ਇਹਦੀ ਬਾਹ ਪਹਿਲਾਂ ਹੀ ਮਰੋੜ ਦੇ ਉਹਨੂੰ ਤੁਹਾਨੂੰ ਟੁੰਡਿਆ ਕਰ ਦੇਗਾ। ਬਾਹ ਬਣ ਕੇ ਆਉਂਦਾ ਤੇ ਲਾ ਲੈਂਦਾ ਚਾਨੀ ਜੀ ਹੁਕਮੇ ਚੌਕ ਜੀ ਸਾਹਿਬ ਪਹਿਲੇ ਵਾਰ ਤੋਂ ਬਚ ਕੇ ਉਹਦਾ ਹੌਸਲਾ ਵੱਧ ਗਿਆ ਹੈ। ਤਾਨੀਏ ਦੁਸ਼ਮਣਾਂ ਨੇ ਘੇਰਾ ਪਾਲੀ ਚਾਰਾ ਕਰ ਲੈ ਕੋਈ। ਮਾਂ ਹੁਣ ਕੀ ਹੋਵੇਗਾ? ਘਬਰਾ ਨਾ ਧੀਏ, ਕੋਈ ਮਾਂ ਦਾਨੀ ਤੋਂ ਦਲੇਰ ਪੁੱਤਰ ਜੰਮੇਗੀ ਤੇ ਦਾਨੀ ਮਰੇਗੀ ਤੇ ਦਾਨੀ ਹਾਲੀ ਇੱਕੋ ਹੀ ਹੈ। ਇਹ ਜਗੀਰ ਛੱਡ ਕੇ ਨਾਚਿਆ ਦਾਨੀਏ, ਸਾਨੂੰ ਤੇਰੇ ਲਈ ਆਰਡਰ ਬੜੇ ਸਖਤ ਮਿਲੇ ਨੇ। ਹੱਲ ਦੀ ਹੱਥੀ ਫੜ ਲੈ ਧੀਏ, ਮੈਂ ਜ਼ਮੀਨ ਤੇ ਕਬਜ਼ਾ ਪੱਕਾ ਕਰ ਲਾਂ। ਕੰਢ ਪਿੱਛੇ ਬਾਵਾਂ ਨਾ ਹੋਣ ਤੇ ਜਵਾਨ ਤੀਰ ਨਾਲ ਲੈ ਕੇ ਮੈਦਾਨ ਨਹੀਂ ਲਾਈਦਾ ਮਾਈ। ਮੇਰੇ ਪਿੱਛੇ ਦੋ ਸ਼ੇਰਾਂ ਦੀ ਗਰਜ ਹੈ ਮੁੰਡਿਆ, ਜਿਸ ਦਿਨ ਤੂੰ ਸੁਣ ਲਈ ਤੈਨੂੰ ਇਹ ਮਾਂ ਸਾਰੇ ਜੱਗ ਦੀ ਮਾਂ ਲੱਗੇਗੀ। ਜੇ ਕਿਸੇ ਦਲੇਰ ਪੁੱਤਰ ਦੀ ਮਾਂ ਬਣਨ ਦਾ ਤੈਨੂੰ ਇੰਨਾ ਹੀ ਸ਼ੌਕ ਹੈ ਮਾਈ, ਤੇ ਫਿਰ ਲਾਖੇ ਦੇ ਸਿਰ ਤੇ ਹੱਥ ਰੱਖ ਕੇ ਲਾਖੇ ਦੀ ਮਾਂ ਬਣ ਜਾ। ਵੇ ਪੁੱਤਰ ਦਾਨੀ ਤੋਂ ਦੂਰ ਵੀ ਹੋਣ ਤੇ ਦਾਨੀ ਨੂੰ ਕਿੱਥੇ ਲਾਖੇ ਦੀ ਲੋੜ ਨਹੀਂ ਪੈ ਸਕਦੀ। ਤੇ ਫਿਰ ਇਹ ਸੋਚ ਕੇ ਆਪਣੇ ਪੁੱਤਰ ਨੂੰ ਆਵਾਜ਼ ਮਾਰ ਲੈ ਮਾਈ ਤੇ ਹਰ ਵਾਰ ਅਸ਼ਮਤ ਖਾਨ ਦੇ ਕੁੱਤਿਆਂ ਨੂੰ ਪਟਾ ਪਾਉਣ ਲਈ ਲਾਖੇ ਨੇ ਇੱਥੇ ਨਹੀਂ ਆਉਣਾ। ਹੁਣ ਅਸ਼ਮਤ ਖਾਨ ਹੀ ਕੁਛ ਸੋਚ ਕੇ ਬਾਤ ਕਰੇਗਾ। ਹਰ ਰਾਤ ਬਖਾਨੇ ਤੀਰੇ ਨਾਲ ਘਰ ਰੋਸ਼ਨ ਨਹੀਂ ਹੁੰਦੇ ਦਾਨੀਏ, ਜਦੋਂ ਟਿਕਟ ਤੇਰੇ ਪੁੱਤਰ ਨਹੀਂ ਲੱਭਦੇ ਤੂੰ ਜ਼ਮੀਨ ਨੂੰ ਭੁੱਲ ਜਾ। ਸ਼ੇਰਨੀ ਦੀ ਕਾਦਤ ਹੁੰਦੀ ਹੈ ਚਾਚਾ, ਸ਼ਿਕਾਰ ਦੇਖ ਲਵੇ ਤੇ ਸ਼ਿਕਾਰ ਕਰਕੇ ਬੱਚਿਆਂ ਨੂੰ ਲੱਭਦੀ ਹੈ। ਓਏ ਸ਼ਿਕਾਰ ਦੇ ਕਰਨ ਦਾ ਕੀ ਫਾਇਦਾ ਜਿਹਨੂੰ ਖਾਣ ਵਾਲਾ ਹੀ ਕੋਈ ਨਾ ਹੋਵੇ। ਚਾਚਾ ਠੀਕ ਕਹਿੰਦਾ ਹੈ, ਮਾਂ ਇੱਕ ਵਾਰੀ ਪੁੱਤਰ ਲੱਭਣ ਲਈ ਵੀ ਸਫ਼ਰ ਕਰ ਲੈ ਤੇ ਕਿਧਰੇ ਪੁੱਤਰਾਂ ਦੀ ਖੁਸ਼ਬੂ ਆਵੇ ਤੇ ਲੱਭਾਂ। ਤੇਰੇ ਪੁੱਤਰਾਂ ਦੀ ਇੱਕੋ ਨਿਸ਼ਾਨੀ ਹੈ ਦਾਨੀਏ, ਉਹ ਸ਼ੇਰਾਂ ਵਰਗੇ ਹੋਣਗੇ ਪਰ ਲਾਵਾਰਸ ਹੋਣਗੇ। ਤੂੰ ਇਹੋ ਜਿਹੇ ਕਿਸੇ ਸ਼ੇਰ ਨੂੰ ਜਾਣਨਾ ਚਾਚਾ? ਹਾਂ ਦਾਨੀਏ, ਇੱਕ ਲਾਵਾਰਸ ਪੁੱਤਰ ਨੂੰ ਜਾਣਨਾ। ਕੀ ਨਾਂ ਹੈ ਉਹਦਾ ਤੇ ਕਿੱਥੇ ਰਹੇ? ਨਾਂ ਉਹਦਾ ਮਾਖਾ ਹੀ, ਤੇ ਅੱਜ ਕੱਲ੍ਹ ਜੇਲ੍ਹ ਚ ਰਹੀ। ਸਤਿ ਸ਼੍ਰੀ ਅਕਾਲ।
ਨਿਸ਼ਾਨੀਆਂ ਤਾਂ ਸਾਰੀਆਂ ਮੇਰੇ ਪੁੱਤਰ ਵੱਜੀਆਂ। ਤੈਨੂੰ ਪਤਾ ਲੱਗਾ ਹੋਣਾ ਕਿ ਮੈਂ ਤੇਰੀ ਮੁਲਾਕਾਤ ਲਈ ਆਈ ਤੇ ਫਿਰ ਸਾਹਮਣੇ ਆ ਕੇ ਕੰਡ ਕਿਉਂ ਕਰ ਲਈ? ਇਸ ਤੱਕ ਨੂੰ ਵੇਖ ਕੇ ਪੱਥਰ ਪਾੜ ਜਾਏ। ਉਹ ਆਖਿਕ ਔਰਤ ਨਾਲ ਕਿਵੇਂ ਮਿਲਾਵਾਂ? ਮੈਂ ਸ਼ੇਰਾਂ ਦੀ ਮਾਵਾਂ। ਸ਼ੇਰਾਂ ਦੀ ਮਾਂ ਹਾਂ, ਕਿਸ ਮਾਂ ਦਾ ਪੁੱਤਰ? ਇਹਦੀ ਸੂਰਤ ਵੇਖ ਕੇ ਲੋਕ ਆਪੇ ਹੀ ਸਮਝ ਜਾਂਦੇ ਸਨ ਪੱਪਰ ਸ਼ੇਰ ਦੀ ਮਾਂ ਹੈ। ਉਹਦਾ ਕੋਈ ਨਾਮ ਹੀ ਤੇ ਹੋਵੇਗਾ। ਉਹਦਾ ਨਾਮ ਪੁੱਛਣਾ ਚਾਹਨੀ? ਆਪਣੇ ਸ਼ੇਰਾਂ ਨੂੰ ਮੇਰਾ ਦੁਸ਼ਮਣ ਬਣਾ ਕੇ ਲੈ ਆ। ਮੈਂ ਤੈਨੂੰ ਆਪਣਾ ਗੁਆਚਿਆ ਹੋਇਆ ਪੁੱਤਰ ਸਮਝ ਕੇ ਆਈ। ਫਿਰ ਵਾਪਸ ਤੁਰ ਜਾ। ਜੰਮਿਆ ਸਾਂ ਤੇ ਮਾਂ ਮਰ ਗਈ, ਅੱਖ ਖੁੱਲੀ ਤੇ ਪਿਓ ਨੇ ਘਰੋਂ ਬਾਹਰ ਕਰ ਦਿੱਤਾ। ਸੱਚਣ ਬਣਦਾ ਕੋਈ ਤੇ ਦੁਸ਼ਮਣ ਨੂੰ ਜ਼ਿੰਦਾ ਰਹਿਣ ਨਹੀਂ ਦਿੱਤਾ। ਸਮਝ ਲੈਣਾ ਵਾਰਸ ਆ। ਜੇ ਤੈਨੂੰ ਕਿਸੇ ਰਿਸ਼ਤੇ ਦੀ ਭੁੱਖ ਏ ਤੇ ਮੈਂ ਤੇਰੇ ਸਿਰ ਤੇ ਹੱਥ ਰੱਖ ਦੇਣੀ। ਸਿਰ ਤੇ ਜਿੰਨੇ ਵੀ ਹੱਥ ਰੱਖਿਆ ਮਰ ਗਿਆ। ਫਿਰ ਅੱਗੇ ਕਰ ਵੇ। ਹੈ ਦੋ ਸ਼ੇਰਾਂ ਦੀ ਮਾਂ ਦੇ ਹੱਥ। ਤੂੰ ਸਾਨੂੰ ਮਾਂ ਕਵੇ ਨਾ ਕਵੇ, ਅਸੀਂ ਤੈਨੂੰ ਪੁੱਤਰ ਕਹਿ ਦਿੱਤਾ। ਅਸੀਂ ਤੇ ਸੋਚਿਆ ਸੀ ਕੱਲੇ ਹੀ ਜੰਮੇ ਸਾਂ ਤੇ ਕੱਲੇ ਹੀ ਮਰਾਂਗੇ। ਜੇ ਪੁੱਤਰ ਆਖੇ ਸਾਡੇ ਅਜ਼ਾਬ ਨੂੰ ਯਾਦ ਰੱਖੇ। ਸ਼ੇਰ ਤੇ ਲੱਗਾ ਪਰ ਆਪਣਾ ਨਹੀਂ ਲੱਗਦਾ। ਖਾਲੀ ਆਪਣੇ ਦੁੱਖਾਂ ਤੇ ਦੁਸ਼ਮਣਾਂ ਨਾਲ ਕੱਲਿਆਂ ਹੀ ਲੜਨਾ ਪਵੇ। ਦਾਨੀ ਨੇ ਦੂਜੀ ਵਾਰ ਅਸਮਾਨ ਤੇਰਾ ਥੱਲੇ ਲਿਆਂਦਾ। ਮੇਰੀ ਬੰਦੂਕ ਕੀ ਸਾਰੇ ਇਹੋ ਜਿਹਾ ਕਾਰਤੂਸ ਨਹੀਂ ਜਿਹੜਾ ਚੱਲੇ ਤੇ ਦਾਨੀ ਡਿੱਗ ਪਵੇ। ਉਹ ਚਲਦੇ ਫਿਰਦੇ ਖੋਫ ਲਿਆ ਚਮਤਕਾਰ ਜਿਨ੍ਹਾਂ ਦੀ ਸੂਰਤ ਵੇਖ ਕੇ ਅੱਧਾ ਮੁਲਕ ਦੀ ਪੈਂਦਾ। ਦਾਨੀ ਤੇ ਕੋਈ ਸ਼ੈ ਨਹੀਂ। ਇਹ ਦਾਨੀ ਏ, ਅੱਜ ਤੋਂ 20 ਸਾਲ ਪਹਿਲੇ ਤੁਸੀਂ ਮੇਰੇ ਨਾਲ ਮਿਲ ਕੇ ਉਹਦੀ ਨਸਲ ਮੁਕਾਉਣ ਲਈ ਗਏ ਸੋ। ਕੁਆਟਾਂ ਵਿੱਚ ਗੋਲੀਆਂ ਚੱਲੀਆਂ, ਖੂਨ ਡਿੱਗਿਆ, ਉਹਦੇ ਦੋਵੇਂ ਪੁੱਤਰ ਬਚ ਕੇ ਨਿਕਲ ਗਏ। ਓਏ ਚਾਹੋ ਨੂੰ ਕਹਿ ਦੇ ਸਾਰੇ ਚਾਹ ਦੇ ਪੁੱਤਰਾਂ ਨੂੰ ਆਪਣਾ ਪੁੱਤਰ ਬਣਾ ਲਵੇ। ਅਸੀਂ ਦੋ ਪੁੱਤਰਾਂ ਲਈ ਆ ਚੱਲ ਬਹੁਤ ਸਬਰ ਨਹੀਂ ਕਰ ਸਕਦੇ। ਉੱਤੇ ਕੱਲੀ ਮਾਨ ਨਹੀਂ ਸੀ, ਉਹਦੀ ਕੰਡ ਪਿੱਛੇ ਜਾਖਾ ਵੀ ਬੋਲਦਾ। ਓਏ ਉਹਦੇ ਪਿੱਛੇ ਲੱਖਾਂ ਲਾਖੇ ਵੀ ਹੋਣ ਤੇ ਅੱਜ ਦਾਨੀ ਤੇਰੇ ਪੈਰਾਂ ਵਿੱਚ ਆ ਡਿੱਗੇਗੀ। ਤੈਨੂੰ ਸਾਡੀ ਸੂਰਤ ਵੇਖਦੀ ਮਰ ਚਲਾ ਚਾਹੀਦਾ ਸੀ।
ਜੁਗਨੀ ਤੂੰ ਦੱਸ ਕੀ ਹੋਇਆ ਜੋ ਹੋਣਾ ਚਾਹੀਦਾ ਸੀ ਜਦੋਂ ਵੀ ਅਸੀਂ ਜਗੀਰ ਚ ਆਈਏ ਤੂੰ ਤੇ ਧੂੰਆਂ ਨਜ਼ਰ ਆਉਂਦਾ ਹੈ ਜਾਂ ਆਪਣੇ ਸ਼ਰਾਂ ਨੂੰ ਲੱਭ ਦੁਸ਼ਮਣ ਤੇਰੀ ਧੀ ਚੁੱਕੇ ਲੈ ਗਏ ਨੇ ਤੈਨੂੰ ਕਿਹਾ ਸੀ ਨਾ ਕਿੱਕਰ ਤੇ ਅੰਗੂਰ ਛੜਾਉਣ ਦੀ ਗਲਤੀ ਨਾ ਕਰੀ ਕੋਈ ਗੱਲ ਨੀ ਚੁੱਕਣੀ ਜੇ ਰੱਬ ਨੇ ਮੈਨੂੰ ਸ਼ੇਰਾਂ ਦੀ ਮਾਂ ਬਣਾਇਆ ਤੇ ਫਿਰ ਅੱਜ ਇੱਕੋ ਹੀ ਦੁਆ ਹੈ ਜਾਂ ਮਾਂ ਚੁੱਕ ਲੈ ਜਾਂ ਫਿਰ ਮੇਰੇ ਪੁੱਤਰਾਂ ਨੂੰ ਸਾਹਮਣੇ ਲੈ ਆ ਤੇਰੀ ਅੱਧੀ ਚੋਲ ਸਾਡੀ ਸ਼ਕਲ ਵੇਖ ਕੇ ਨਿਕਲ ਗਈ ਹੋਵੇਗੀ ਤੇ ਅੱਧੀ ਚੋਲ ਜ਼ਮੀਨ ਤੇ ਪੈਰ ਰੱਖਿਆ ਤੇ ਨਿਕਲ ਜਾਏਗੀ ਓਏ ਚੁੱਕਣੀਆਂ ਰੰਨਾ ਤੇ ਰੋਬ ਲਾਖੇ ਤੇ ਤੁਹਾਨੂੰ ਕਿਸੇ ਨੇ ਰਸਤੇ ਚ ਨਹੀਂ ਦੱਸਿਆ ਕਿ ਇਸ ਕੁੜੀ ਦੀ ਕੰਢ ਪਿੱਛੇ ਲਾਖਾ ਬੋਲਦਾ ਓਏ ਅਸੀਂ ਤੇ ਉਹ ਵਾਂ ਜਿਨ੍ਹਾਂ ਦੇ ਚੇਗਿਆਂ ਦਾ ਨਿਸ਼ਾਨ ਨਹੀਂ ਕਦੀ ਮਿਲਿਆ ਯਕੀਨ ਨਹੀਂ ਆਉਂਦਾ ਤੇ ਜਾ ਕੇ ਕਰਮਦੀਨ ਦੇ ਕੁਆਟਰ ਦਾ ਖੰਡਰ ਵੇਖ ਕਿੱਥੇ ਕਦੀ ਚਾਲਨੀ ਦਾ ਸੁਆਹ ਗੁਜ਼ਾਰਿਆ ਸੀ ਸਾਲੀ ਰਾਤ ਕਤਲ ਹੋਣ ਵਾਲਿਆਂ ਦੇ ਪਾਰਸ ਅੱਜ ਵੀ ਖਾ ਵਿੱਚ ਸਾਡੇ ਕੋਲੋਂ ਖੌਫ ਖਾਂਦੇ ਨੇ ਉਸ ਜੁੜੇ ਕੁਆਟਰ ਦੇ ਕਿਸੇ ਬੱਚੇ ਖੁੱਚੇ ਪਾਰਸ ਦਾ ਹਾਲ ਦੇਖ ਕੇ ਮਰ ਜਾ ਚੰਗਾ ਕੀਤਾ ਜੇ ਆਪਣੀ ਸ਼ਰਾਖ ਆਪ ਪਿਆ ਦਿੱਤੀ ਜੇ ਮੈਨੂੰ ਇੱਕ ਵਾਰੀ ਖੌਰ ਨਾਲ ਫੇਰ ਦੇਖੋ ਏ ਕਰਮਦੀਨ ਦੇ ਕੁਆਟਰੀ ਚੋਂ ਬਚਣ ਵਾਲਾ ਤਾਜੇ ਹਵਾਲਦਾਰ ਦਾ ਇੱਕ ਪੁੱਤਰ ਮੈਂ ਇੰਨਾ ਜ਼ਮੀਨ ਨੇ ਸੂਰਜ ਦੇ ਗਿਰ ਚੱਕਰ ਨਹੀਂ ਲਾਏ ਹੋਣੇ ਜਿੰਨਾ ਮੈਂ ਤੁਹਾਨੂੰ ਲੱਭਣ ਲਈ ਇਸ ਜ਼ਮੀਨ ਤੇ ਗਿਰ ਚੱਕਰ ਲਾਏ ਨੇ ਓਏ ਹੁਣ ਇੱਥੋਂ ਲੈ ਕੇ ਕੁਆਟਰ ਤੱਕ ਕਤਲ ਹੀ ਕਤਲ ਹੋਣਗੇ ਤੈਨੂੰ ਕਿਹਨੇ ਦੇਖਿਆ ਕੁਆਟਰ ਦੇ ਕਾਤਲਾਂ ਦਾ ਅਸ਼ਰ ਰਸਾਗੀਰ ਅਸ਼ਮਤ ਖਾਨ ਓਏ ਅਸ਼ਮਤ ਖਾਨ ਤੇ ਕੀ ਹੁਣ ਇਸ ਧਰਤੀ ਤੇ ਕੋਈ ਵੀ ਖਾਨ ਨਹੀਂ ਛੱਡਾਂਗਾ ਏ ਪੁੱਤਰਾ ਤੇ ਕਰਮਦੀਨ ਦੇ ਕੁਆਟਰ ਵਿੱਚੋਂ ਨਸਣ ਵਾਲਿਆ ਪਿਛਾ ਮੁੜ ਕੇ ਗਏ ਤੇਰੇ ਸਾਹਮਣੇ ਵਿਛੜੀ ਮਾਂ ਖਲੋਤੀ ਹੈ
ਐਵੇਂ ਤੂੰ ਸਾਡੇ ਦੁੱਖਾਂ ਦੀ ਤਾਂ ਕਿਉਂ ਸਹਿਬਾ? ਇਹ ਦਾਨੀ ਦਾ ਲਹੂ ਸੀ, ਚਾਹੇ ਛਲ ਮਾਰਦਾ ਸੀ। ਉੱਥੇ ਰੁਕਾ ਮਾਈ, ਹੁਣ ਮੈਂ ਤੈਨੂੰ ਉਦੋਂ ਮਾਂ ਕਵਾਂਗਾ ਜਦੋਂ ਕੁਆਟਰ ਦੀ ਕਾਲੀ ਰਾਤ ਦਾ ਹਿਸਾਬ ਮੁੱਕੇਗਾ। ਨਹੀਂ ਰੱਖਿਆ, ਨਹੀਂ, ਹਾਲੇ ਮੈਨੂੰ ਦੂਜੇ ਪੁੱਤਰ ਦੀ ਤਲਾਸ਼ ਹੈ। ਤੇਰੀ ਮਾਰ ਕੇ ਸ਼ੇਰ ਲੱਭ ਲਾਂਗਾ, ਹੁਣ ਮੈਨੂੰ ਬਾਜੀ ਨਾ ਮਾਰੀ ਤੇ ਰਾਹ ਵੀ ਨਾ ਟੱਕੀ। ਵੀਰਾ ਦਾਜੀ ਪਿੱਛੇ ਮਿਲ ਜਾਂਦੇ ਨੇ ਪਰ ਮੋਏ ਨਹੀਂ ਉਹ ਮਿਲਦੇ। ਵੀਰਾ ਜੇ ਤੂੰ ਜਾਵੇਂਗਾ ਤੇ ਮੈਂ ਮਰ ਜਾਵਾਂਗੀ। ਵੀਰਾ ਨਹੀਂ ਦਾਜੀ, ਤੇ ਕਾ ਰਾਜਾ ਮਾਰ ਸਕੇ ਛੱਤ ਤੇ ਬਹਿ ਕੇ ਤੇ ਸੁਣ ਲੈ ਇਸ ਮਾਂ ਦੇ ਦੁੱਖਾਂ ਦੀ ਕਹਾਣੀ ਸ਼ੁਰੂ ਕਿੱਥੋਂ ਹੁੰਦੀ ਹੈ। ਅੱਖਾਂ ਪੱਟ ਕੇ ਉੱਠੋ, ਤੁਹਾਡੇ ਪਿਓ ਦਾ ਖਾਤਾ ਹੈ। ਪੜ੍ਹ ਕੇ ਸੁਣਾ ਓਏ, ਕੀ ਲਿਖਿਆ ਪਿਓ ਨੇ? ਓਏ ਤੁਹਾਡੇ ਪਿਓ ਨੇ ਲਿਖਿਆ ਬੇਵਕੂਫੋ ਕਿ ਮੇਰੇ ਸਿਰ ਤੇ ਚਮਕਣ ਵਾਲਾ ਸੂਰਜ ਅੱਜ ਸਵਾ ਨੇੜੇ ਤੇ ਆ ਪਹੁੰਚਿਆ। ਤੁਹਾਡੇ ਜੰਮਣ ਤੇ ਜਿਸ ਜਗੀਰ ਦੀ ਮੈਨੂੰ ਹੱਦ ਨਹੀਂ ਸੀ ਲੱਭਦੀ, ਤੁਹਾਡੇ ਜਵਾਨ ਹੋਣ ਤੇ ਮੇਰੀ ਹਵੇਲੀ ਤੱਕ ਰਹਿ ਗਈ। ਤੇ ਦੁੱਖ ਇਸ ਗੱਲ ਦਾ ਕਿ 20 ਸਾਲ ਦੀ ਗੁਆਚੀ ਦਾਨੀ ਇੱਕ ਪੁੱਤਰ ਨੂੰ ਲੈ ਕੇ ਹਰ ਦੂਜੇ ਦਿਨ ਮੇਰੇ ਬੂਹੇ ਤੇ ਆ ਜਾਂਦੀ। ਉਹ ਮੈਨੂੰ ਆਪਣੀ ਜਗੀਰ ਦੀ ਹੱਦਬੰਦੀ ਕਰਨ ਦੇ ਆਰਡਰ ਦੇ ਕੇ ਦੂਜੇ ਪੁੱਤਰ ਨੂੰ ਲੈਣ ਤੁਰ ਗਈ ਹੈ। ਪੁੱਤਰੋ, ਉਹਦੇ ਵਾਪਸ ਆਉਣ ਤੋਂ ਪਹਿਲਾਂ ਜੇਲ੍ਹ ਤੋੜ ਕੇ ਨਾ ਆ ਸਕੋ ਤੇ ਜੇਲ੍ਹ ਵਿੱਚ ਹੀ ਮਰ ਜਾਣਾ। ਨੰਬਰਦਾਰਾ, ਲੱਗਦਾ ਇਹਨਾਂ ਨੂੰ ਖਾਤੀ ਸਮਝ ਨਹੀਂ ਆਈ। ਇਸ ਖਤ ਦਾ ਤਰਜਮਾ ਕਰਨ ਲਈ ਇੱਕ ਮੇਰੇ ਵਰਗਾ ਪਿਓ ਚਾਹੀਦਾ। ਪਹਿਲੇ ਆਪਣਾ ਸੱਚਾ ਨਸਬ ਤੇ ਦੱਸ ਓਏ। ਦੱਸੋ, ਮਾਂ ਵੱਲੋਂ ਮੌਤ ਦਾ ਮਾਮਾ, ਪਿਓ ਵੱਲੋਂ ਮਲਕੁਲ ਮੌਤ ਆ। ਫਿਰ ਤੇ ਤੂੰ ਸਾਡਾ ਰਿਸ਼ਤੇਦਾਰ ਹੀ ਨਿਕਲ ਆਇਆ। ਪਰ ਖਤ ਤੇਰਾ ਜ਼ਿਕਰ ਕਿਉਂ ਨਹੀਂ? ਸਾਡੀਆਂ ਲਾਸ਼ਾਂ ਖਤ ਲਿਖਣ ਵਾਲਿਆਂ ਨੂੰ ਮਿਲੀਆਂ, ਆਪਾਂ ਹੀ ਪਤਾ ਲੱਗ ਜਾਏਗਾ। ਦਾਨੀ ਨੂੰ ਉਹਦਾ ਦੂਜਾ ਪੁੱਤਰ ਮਿਲ ਗਿਆ। ਮਾਂ, ਮੈਂ ਆਪਣੇ ਪਿਓ ਦੇ ਕਤਲ ਦਾ ਬਦਲ ਲੈਣ ਲਈ ਕਈ ਵਾਰੀ ਦੁਸ਼ਮਣਾਂ ਦੇ ਲਹੂ ਚ ਆਪਣੇ ਪੈਰ ਰੰਗੇ ਨੇ। ਜੇ ਪੈਰ ਦੁਸ਼ਮਣਾਂ ਵੱਲ ਨਾ ਵਧੇ ਤੇ ਮੈਂ ਇਹਨਾਂ ਨੂੰ ਵੱਢ ਕੇ ਸੁੱਟ ਦਿਆਂਗਾ। ਇਹ ਦੁਨੀਆ ਦੀ ਕਿਹੜੀ ਮਾਂ ਜਿਹੜੀ 20 ਸਾਲਾਂ ਦੇ ਵਿਛੜੇ ਨੂੰ ਵੈਰ ਦੀ ਅੱਗੇ ਸੁੱਟ ਕੇ ਤਮਾਸ਼ਾ ਵੇਖੇ? ਅਸੀਂ ਸਿਰਫ ਹੱਕ ਲੈਣਾ ਹੈ। ਹੱਕ ਮੈਂ ਹੱਥ ਫੈਲਾ ਕੇ ਨਹੀਂ ਹੱਥ ਚੁੱਕ ਕੇ ਲੈਣ ਦਾ ਦੀਆਂ ਮਾਂ। ਮੈਂ ਆਪਣੇ ਕਿੱਤੇ ਕਿੱਤੇ ਆਏ ਲਹੂ ਨੂੰ ਦੁਸ਼ਮਣਾਂ ਦੇ ਕਲ ਕਲ ਤੱਕ ਲਿਆ ਕੇ ਉਹਨਾਂ ਕੋਲ ਆਪਣੇ ਪਿਓ ਦੀ ਕਬਰ ਦਾ ਪਤਾ ਪੁੱਛਾਂਗਾ। ਆਪਣੇ ਵੀਰ ਦੇ ਪੈਰਾਂ ਚ ਪਾ ਦੇ। ਮਾਂ, ਇਹ ਕੀ ਕਰਨ ਲੱਗੀ ਹੈ? ਮਾਂ, ਤੇਰੀ ਵੀ ਖੇਰ ਦਿੱਤੀ ਉੱਤੇ ਚੱਪੂ ਵੀ ਤੋੜਨ ਲੱਗੀ ਹੈ। ਕਿਧਰੇ ਮਗਰ ਮਾਂ, ਇਹ ਖੂਨ ਮੇਰੇ ਕਿਤੇ ਕਿਤੇ ਆਇਆ ਸੀ ਤੇ ਪਾਣੀ ਤੇਰੇ ਸਿਰ ਤੋਂ ਲੰਘ ਗਿਆ। ਇਹ ਪਾਣੀ ਸਿਰੋਂ ਲੰਘਣ ਲੱਗਾ ਤੇ ਬੇੜੀਆਂ ਮੈਂ ਆਪ ਤੋੜ ਦਿਆਂਗੀ। ਸੋਚੇ ਤੇ ਪੁੱਤਰ ਨੂੰ ਬੇੜੀ ਨਹੀਂ ਪਾਈ, ਤੈਨੂੰ ਬਚਾਇਆ ਹਸ਼ਮਤ ਖਾਂ। ਅੱਜ ਤੈਨੂੰ ਸਿਰਫ ਇਹ ਦੱਸਣ ਆਈਆਂ ਕਿ ਮੇਰਾ ਅੱਧਾ ਸਫ਼ਰ ਤੇ ਤੇਰੇ ਅੱਧੇ ਸਾਹ ਖਤਮ ਹੋ ਗਏ ਨੇ। ਅਸੀਂ ਤੈਨੂੰ ਸਿਰ ਸੁੱਟ ਕੇ ਜੀਣ ਦਾ ਬੜਾ ਮੌਕਾ ਦਿੱਤਾ ਹੀ ਜਾਣੀਏ। ਹੁਣ ਤੈਨ ਇੱਥੇ ਤੇ ਤੇਰੇ ਪੁੱਤਰ ਨੂੰ ਉੱਥੇ ਮਾਰਾਂਗੇ ਜਿੱਥੇ ਤੂੰ ਹੁਣ ਡੱਕ ਕੇ ਆਈ ਹੈ। ਇਹ ਗੋਲੀਆਂ ਮਾਰਦੇ ਹੋਏ ਤਾਲੀ ਤੇ ਅਸਮਾਨ ਦੀ ਬਿਜਲੀ ਡਿੱਗੇ ਤੇ ਮੈਂ ਅਸਮਾਨ ਦਾ ਰੰਗ ਬਦਲ ਦਿਆਂ ਮੇਰੇ ਪਿਓ ਦਾ ਕਾਤਲ। ਨਹੀਂ ਪੁੱਤਾ, ਨਹੀਂ ਅਗੋ ਅੱਛਾ ਮਾਂ, ਅੱਜ ਮੈਂ ਇਹਨਾਂ ਦਾ ਪੂਰਾ ਪਿੰਡ ਕਰਮ ਜੀਣ ਦਾ ਕੁੱਟ ਬਣਾ ਦੇਣਾ। ਇਹ ਮੇਰਾ ਹੁਕਮ ਹੈ। ਮਾਂ, ਇਹਦੇ ਨਾਲ ਹਿਸਾਬ ਉਦੋਂ ਕਰਾਂਗੇ ਜਦੋਂ ਜਗੀਰ ਦਾ ਦੂਸਰਾ ਵਾਰਸ ਮਿਲ ਜਾਏਗਾ। ਮੇਰੀ ਮਾਂ ਕੋਲੋਂ ਤਰੀਕਾ ਲਈ ਜਾ ਅਸ਼ਮਤ ਖਾਨ, ਜਿਸ ਦਿਨ ਮੇਰੇ ਪੈਰ ਦੀ ਬੇੜੀ ਤੇ ਮੇਰੀ ਮਾਂ ਦੀ ਕਸਮ ਟੁੱਟ ਗਈ ਉਸੇ ਦਿਨ ਹੀ ਮੈਂ ਤੇਰੇ ਸਿਰ ਤੇ ਪਹੁੰਚਾ ਲਈ।
ਹੁਣ ਆਪਣਾ ਪੁੱਤਰ ਤੇ ਟੋਕਰਾ ਮੰਗਵਾ ਕੇ ਰੱਖੀ। ਤੇਰੇ ਨਾਲ ਸਾਫ ਦੀ ਪਹਿਲ ਹੁਣ ਮੈਂ ਆਪ ਕਰਾਉਣਾ ਪਾਣੀ ਹੈ। ਮਾਸੀ ਇਹ ਘੁੱਗੂ ਕਿੱਥੋਂ ਫੜ ਕੇ ਲੈ ਆਈ ਹੈ? ਲੈ ਹੋਰ ਤਾਂ ਗੱਲਾਂ ਦੀਆਂ ਗੱਲਾਂ, ਮੁੰਡਾ ਸੋਹਣਾ। ਚੁੱਪ ਕਰ ਮੁੰਡੇ ਦੇ ਆ ਮੁੰਡਿਆ, ਇਹ ਮੁੰਡਾ ਇਹ ਤੇ ਸਾਡੇ ਪੰਜਾਬ ਦਾ ਭਾਈ ਹੈ ਭਾਈ। ਸਾਡੇ ਪੰਜਾਬ ਚ ਭਾਈ ਹੋਣਾ, ਪਿਸ਼ੌਰ ਚ ਤਾਂ ਇਹ ਵੀ ਮੁੰਡਾ ਹੀ ਹੈ। ਤੂੰ ਪਿਸ਼ੌਰੋਂ ਕਿਦੋਂ ਆਇਆ? ਬਸ ਫਿਰ ਬਸ, ਤੁਸੀਂ ਦੋਵਾਂ ਨੇ ਕੀ ਬਕ ਬਕ ਲਾਈ ਹੋਈ ਹੈ? ਇਹ ਮੇਰਾ ਸੱਕਾ ਪੁੱਤਰ ਏ ਤੇ ਇਹਦਾ ਨਾਂ ਏ ਲਾਖਾ। ਲਾਖਾ ਜੇ ਇਹ ਲਾਖਾ ਤੇ ਫੇਰ ਇਹਨੂੰ ਬਲਾਲਗੰਜ ਜਾ ਕੇ ਵੇਚ ਆਉਂਦੇ ਆ। ਇਹੋ ਜਿਹੀ ਚੀਜ਼ਾਂ ਯਾਨੀ ਕਿ ਇਹੋ ਜਿਹੇ ਰੇਡੀਏਟਰ ਉੱਥੇ ਵਿਕਦੇ ਆ। ਜੇ ਇਹ ਲਾਖਾ ਏ, ਹਾਏ ਇਹਦੇ ਨਾਲ ਕਿਆ ਕਰਨ ਨੂੰ ਜੀ ਕਰਦਾ। ਵੈਸੇ ਖੁਦਾ ਨੂੰ ਜਾਨ ਦੇਣੀ ਹੈ, ਜੀ ਤਾਂ ਮੇਰਾ ਵੀ ਬੜਾ ਕਰਦਾ। Thank you.
ਕਦੀ ਕਦੀ ਜ਼ਹਿਰੀਲੇ ਸੱਪ ਵੀ ਹੁੰਦੇ ਆ। ਦੁਸ਼ਮਣ ਨੂੰ ਕਦੀ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਜਿਸ ਪੁੱਤ ਨੇ ਟੋਕਰਾ ਤੱਕਿਆ ਆ ਉਹ ਆਪਣੇ ਪੇ ਦਾ ਕਤਲ ਕਦੀ ਨਹੀਂ ਭੁੱਲ ਸਕਦਾ। ਫਿਕਰ ਨਾ ਕਰੋ ਮੁਨਸ਼ੀ, ਸ਼ੀਸ਼ ਨਾਗ ਪਰਸੋਂ ਰਿਹਾ ਹੋ ਕੇ ਆ ਰਿਹਾ। ਸ਼ੀਸ਼ ਨਾਗ ਅਸ਼ਮਤ ਖਾਨ ਦੀ ਸੱਜੀ ਬਾਂਹ ਤੇ ਉਹਨੇ ਉਹਦੇ ਪੁੱਤਰ ਨੂੰ ਭੈਣ ਨਹੀਂ ਦਿੱਤੀ। ਸ਼ੀਸ਼ ਨਾਗ ਉਹ ਬੁਲਾਏ ਪੈਣੀਏ ਤਾਂ ਡੰਗਿਆ ਪਾਣੀ ਨਹੀਂ ਮਾਰ। ਤੂੰ ਫਿਕਰ ਨਾ ਕਰ ਕਰਮ ਦੀ, ਨਾ ਉਹਨੂੰ ਦੁਸ਼ਮਣ ਬਣ ਕੇ ਆ ਤੇ ਲੈਣਗੇ, ਵੇਖ ਲਾਂਗੀ ਉਸ ਨਾਗ ਵਿੱਚ ਕਿੰਨਾ ਕੁ ਸਹਿਰ ਹੈ। ਜੇ ਪਾੜ ਉਬਲ ਪਿਆ ਤੇ ਸੱਚ ਵਿੱਚ ਤੁਸੀਂ ਖੜੋਗੇ। ਤੁਹਾਡੀ ਅੱਗ ਨੂੰ ਠੰਡਿਆ ਕਰਨ ਵਾਸਤੇ ਅਸੀਂ ਬਰਫ਼ ਦੇ ਪਲਾਜ ਮੰਗਾਏ ਨੇ ਸੱਚ ਸਾਹਿਬ, ਤੇ ਨਾਲੇ ਚੌਧਰੀ ਹਸਮਤ ਨੇ ਤੁਹਾਡੇ ਵਾਸਤੇ ਸਪੈਸ਼ਲ ਪਰੀਆਂ ਭੇਜੀਆਂ ਨੇ, ਫਿਰ ਉਹਨਾਂ ਦੇ ਪਰ ਝੜ ਗਏ ਨੇ, ਨਿਗਾਹ ਤੇ ਸੁੱਟੋ। ਇਹਨਾਂ ਨੂੰ ਤੂੰ ਬਰਫ਼ ਦੇ ਬਲਾਕ ਕਹਿੰਦਾ, ਇਹ ਤੇ ਆਪ ਅੱਗ ਨੇ ਤੇ ਸਭ ਦੇ ਸਾਹਮਣੇ ਅੱਗ ਬਾਲਣ ਆ ਗਏ। ਬਾਲੋ ਬਾਲੋ ਬਾਲੋ।
ਸਾਡਾ ਕੀ ਦੁੱਖ ਸੀ, ਅਸੀਂ ਤੈਨੂੰ ਹੱਥੇ ਲਿਖ ਦਿੱਤਾ ਸੀ। ਜੇ ਭੁੱਲ ਗਿਆ ਤੇ ਇੱਕ ਵਾਰੀ ਫਿਰ ਸੁਣ ਲੈ। ਲਾਠਾ ਸਾਡੇ ਕੋਲੋਂ ਉਹ ਜ਼ਮੀਨ ਦਾ ਕਬਜ਼ਾ ਮੰਗ ਰਿਹਾ ਜਿਹੜੀ ਅਸੀਂ ਤੇਰੇ ਹੋਣ ਵਾਲੇ ਭਰਵਈਏ ਦੇ ਨਾਂ ਲਾਈ। ਕੱਪਾਂ ਦਾ ਤੇ ਕੋਈ ਰਿਸ਼ਤੇਦਾਰ ਵੀ ਨਹੀਂ ਹੁੰਦਾ। ਇਹ ਦੁਸ਼ਮਣ ਕਿੱਥੋਂ ਜੰਮ ਪਿਆ ਤੇ ਕਿੰਨੇ ਜੰਮਿਆ? ਡਾਨਲੀ ਦੇ ਉਸ ਪੁੱਤਰ ਦਾ ਨਾਂ ਲਾਠਾ। ਲਾਖਾ ਆਪਣੇ ਆਪ ਨੂੰ ਸ਼ੇਰ ਕਹਿੰਦਾ ਤੇ ਉਸ ਜ਼ਮੀਨ ਵਿੱਚ ਹੱਲ ਵਾਲ ਲਈ ਸਾਡੇ ਕੋਲੋਂ ਟੱਕਰ ਵੀ ਮੰਗਦਾ। ਰਹਿੰਦਾ ਕਿੱਥੇ ਵੇ? ਸਕਦੇ ਅਸਮਾਨ ਤੇ? ਨਹੀਂ, ਉਹਦੇ ਪਿੰਡ ਦਾ ਨਾਂ ਰੰਗਪੁਰ। ਕਾਨੀਏ ਹੱਲ ਦੀ ਹੱਥੀ ਤੇ ਹੱਥ ਰੱਖਣ ਦਾ ਅਖੀਰ ਵੇਖ ਲਈ ਨਾ। ਕਾਨੀ ਤੂੰ ਜੇ ਆਪਣਾ ਸਿਰ ਚੁਕਾਣਾ ਹੈ ਤੇ ਦਨੀ ਓਏ, ਜੇ ਸਜ਼ਾ ਬਣ ਕੇ ਆਇਆ ਤੇ ਦਨੀ ਮੈਂ ਆ। ਜੇ ਕੋਈ ਪੈਸਾ ਧੇਲਾ ਦੇ ਰਹੇ ਆ ਤੇ ਮੈਨੂੰ ਦੇ ਦੇ, ਮੇਰੇ ਤੇ ਜ਼ਕਾਤ ਵਾਜਬ ਆ। ਉਧਰ ਦੇਖ ਸ਼ੇਰ ਜੰਮਣਾ ਲੀਏ, ਜਿਨ੍ਹਾਂ ਜਿਨ੍ਹਾਂ ਨੇ ਤੈਨੂੰ ਹੱਲ ਚਲਾਉਂਦਿਆਂ ਤੱਕਿਆ ਸੀ ਉਹਨਾਂ ਦੀਆਂ ਮੈਂ ਅੱਖਾਂ ਕੱਢ ਦਿੱਤੀਆਂ ਨੇ। ਤੇਰੇ ਵੇਲੇ ਵਿੱਚ ਵੈਣ ਪਾਉਣ ਲਈ ਮੈਂ ਸਿਰਫ ਤੈਨੂੰ ਛੱਡ ਜਾਣਾ ਹੈ ਦਾਨੀ। ਤੇਰਾ ਦਾ ਖਾਬ ਮੇਰੀ ਅੱਖ ਵੇਖ ਕੇ ਟੁੱਟ ਜਾਣਾ ਚਾਹੀਦਾ। ਇਹਦਾ ਖਾਬ ਮੈਂ ਉਦੋਂ ਤੋੜਾਂਗਾ ਜਦੋਂ ਮੇਰੀ ਬੇੜੀ ਟੁੱਟੇਗੀ। ਤੇਰੀ ਬੇੜੀ ਸਣੇ ਤੇਰੇ ਸਾਹ ਮੈਂ ਤੋੜਾਂਗਾ। ਪਾਣੀ ਦੀ ਗਹਿਰਾਈ ਦਾ ਪਤਾ ਨਾ ਹੋਵੇ ਤੇ ਉਹਦੇ ਵਿੱਚ ਛਾਲ ਨੀ ਮਾਰੀ ਦੀ ਮੁੰਡਿਆ। ਇਹਦੀ ਤੌਰ ਤੇ ਪੰਜਾਲੀ ਰੱਖ ਕੇ ਮੈਂ ਆਪਣੀ ਭੈਣ ਦਾ ਵਿਆਹ ਪੱਕਾ ਕਰਦਾ ਵਾ। ਜੇ ਤੇਰਾ ਆਖਰੀ ਫੈਸਲਾ ਤੇ ਫਿਰ ਚੱਲ ਆਪਣੀ ਭੈਣ ਦਾ ਰਿਸ਼ਤਾ ਲੈ, ਮੈਂ ਆਪਣਾ ਦੂਜਾ ਸ਼ੇਰ ਲੱਭਣੀ ਆ। ਫੈਸਲਾ ਤੇਰੇ ਬੂਹੇ ਅੱਗੇ ਹੋ ਜਾਏਗਾ ਕਿ ਰਿਸ਼ਤੇਦਾਰੀ ਕਿਵੇਂ ਮੁਕਤੀ। ਪਸੰਦ ਆਇਆ ਤੇਰਾ ਦਾਵਾ, ਪਰ ਇਹ ਨਾ ਹੋਵੇ ਕਿ ਤੇਰਾ ਦੂਜਾ ਸ਼ੇਰ ਇਸ ਸ਼ਾਕੂ ਦਾ ਨਾਂ ਸੁਣ ਸੁਣ ਕੇ ਇੱਕ ਦਿਨ ਬੱਕਰੀ ਬਣ ਜਾਏ। ਉਹ ਇਸ ਲਈ ਕਿ ਹਰ ਦੂਜੇ ਦਿਨ ਤੇਰੇ ਘਰ ਕੋਈ ਨਾ ਕੋਈ ਬੁਰੀ ਖਬਰ ਆਣੀ ਆਣੀ ਹੈ ਤੇ ਇਸ ਖਬਰ ਦਾ ਮੁੱਢ ਮੈਂ ਹੋਣਾ। ਤੇਰੀ ਬੇਤਰੀ ਇਹਦੇ ਚ ਹੋਏ ਕਿ ਘਰ ਜਾਂਦੀ ਆਪਣੀ ਭੈਣ ਨੂੰ ਗੋਲੀ ਮਾਰ ਦੇ। ਤੇਰੀ ਲਾਸ਼ ਤੇ ਬੈਣ ਪਾਉਂਦਿਆਂ ਤੇ ਤੇਰੀ ਭੈਣ ਮਰ ਗਈ ਤੇ ਤੂੰ ਕਬਰੀ ਜਾ ਕੇ ਵੀ ਉਦੋਂ ਵਿਆਹ ਲਈ ਤਰਸਦਾ ਰਵੇਂਗਾ। ਨਾਸ ਹੋਣੀ ਏ, ਇੰਨੇ ਸਾਲਾਂ ਬਾਅਦ ਤੇਰਾ ਵੀਰ ਜੇਲੋਂ ਆਇਆ ਹੈ ਤੇ ਤੂੰ ਮੂੰਹ ਫੇਰ ਕੇ ਜਾਨ ਹੀ ਕੱਢ ਲਈ ਏ ਆਪਣੇ ਵੀਰ। ਸ਼ੇਰ ਦੇ ਬੱਚੇ ਜੰਗਲ ਵਿੱਚ ਕੱਲੇ ਵੀ ਹੋ ਤੇ ਉਹਨਾਂ ਨੂੰ ਕਾਹਦਾ ਖੌਫ ਚੜੀ। ਕਾਲੀ ਰਾਤ ਮੈਨੂੰ ਬਾਂਹ ਫੜ ਕੇ ਨੱਸਿਆ ਤੇ ਤੂੰ ਪਿਓ ਦੇ ਕਾਤਲਾਂ ਦੇ ਪਿੱਛੇ ਸੈਂ, ਪਰ ਜਵਾਨ ਹੋਣ ਤੋਂ ਬਾਅਦ ਤੂੰ ਬਾਂਹ ਬਦਮਾਸ਼ੀ ਬਣ ਗਿਆ। ਉਹਨਾਂ ਦੇ ਖਾਨ ਪੁਰਾਣੇ ਹੁੰਦੇ ਨੇ ਕਾਜੀਏ। ਹਸ਼ਮਤ ਖਾਨ ਨੇ ਰਿਸ਼ਤੇਦਾਰੀ ਕੱਢੀ ਏ ਤੇ ਸਿਰਫ ਇਸ ਲਈ ਕਿ ਤੇਰੀ ਸ਼ਾਨ ਦਾ ਤਕਾਜ਼ਾ ਸੀ। ਹਸ਼ਮਤ ਖਾਨ ਨੇ ਮੇਰੀ ਸ਼ਾਨ ਨਹੀਂ ਦੇਖੀ, ਤੇਰੀ ਸ਼ੁਕਰ ਦੇਖ ਕੇ ਰਿਸ਼ਤਾ ਕੀਤਾ ਸ਼ਾਕੂ। ਸ਼ੁਕਰ ਬੰਦ ਕਰ ਦੇ ਨਹੀਂ ਤੇ ਭੈਣ ਕੱਲੀ ਰਹਿ ਜਾਏ। ਸਭ ਦੀ ਸ਼ੁਕਰ ਤੇ ਸਹਿ ਮੁੱਕ ਜਾਏ ਤੇ ਉਹ ਮਦਾਰੀ ਦਾ ਸੱਪ ਬਣ ਜਾਂਦਾ ਹੈ ਤਾਜੀ। ਮੈਂ ਆਪਣੇ ਡੰਗ ਦਾ ਅਸਲ ਜ਼ਹਿਰ ਆਪਣੇ ਪਿਓ ਦੇ ਕਾਤਲਾਂ ਲਈ ਰੱਖਿਆ ਹੈ।
इहदा पता तैनू उदों लगेगा जदों जदों काली रात दे ओ मुसाफर मेरे मथे लगणगे। पहली अनुमान नहीं पाई किस नाग की दहशत ने पाई है। आज तो बाद अपनी जगीर चो सिर्फ अपनी कबर ली थां लभेगी। दानी की चाहती है ए तुहानू उहदा खत दसेगा। हेलो ओए सानू पता है इहदे च उहने माफी मंगी होनी है। किराए दे कातल मंगवाने बंद कर दे हशमत खान। इस लई के मैं कत्लो गारत नहीं चाहती। जागीर मेरी है ते तैनू देनी पवेगी। आज नहीं ते कल एदा दूजा वारस मिल जाना है। उदों तक तेरे नाल मेरा झगड़ा सिर्फ फसलां दा है ते फसलां पक चुकिया ने। खिलियान चुकन लगे ते मेरा हिस्सा आपे मेरे घर भिजवा दे। ओनू जाके क्या जाओ जिन्ने टोटे असी खत किते ने ओदू बाद ओदे पुत्र ते काटियांगे। जबलू खालू ते लालू वाकई फसलां ते ओदा कानूनी हक है। कान खोल के खुलो ओए और सारिया फसलां फाड़ के स्वाद कर दियो जो स्वाद पानी नु कह दियो ताकि अपने सेठ पलवे बाकी दी बचे ओदे नाल भांडे मांज लवे। चुप होए मरादा बदी लटिया वो पानी तेरी किस्मत दे हर एने तेरिया वखा वखा के ताने देंदा रहने। सोचे ये बेरिया इस कल दा सबूत ने कोई भी मां अपने पुत्र दिया बंद रखन नहीं दे सकती नहीं दे सकती। मैं अपनी मां से बहन दिया दुखा नु बैठ के अपनी अखियों बंद नहीं रख सकता। मां नहीं रख सकता उसने वह खाते पे कोई खैरात पैसा नहीं रखता। तू एक चटी रिश्ती में वापस ले सकती है। मां रब का वास्ते ये ना था खोल दे इसने भी खोल दे। मां मेरी जवान हो गई है दुश्मन बदते जा रहे ने। दुश्मन बदते जा रहे ने मां बदते जा रहे ने। ऐसे नहीं तो सोचिए फसल चुके ताजी का क्या करते हैं। है पार ले जाएगा तो देरिया नल तुरना सौखा हो जाएगा। जिना जगीर मंगन के बदले तेनू गोली मार दी सी मां तेन फसल का एक दाना भी नहीं देंगे। देवियों ने इनकार किया तो फट लेके चली जावांगी। तेरे पानी लेके जा दानिए अच्छा खाने तेरे हिस्से दिया सारिया फसलों अग ला दी। मां रब का वास्ते हल दी गेड़िया खोल दे नहीं तो एक बदते बदते पहले तेरा तो उसकी चली जाएगी। हूं जो जो मेरा हिस्सा सार दिता से उता क्या की होया मैं होता पले आवां। इंतकाम भी एक कदो बुझे अजे भी वेला ही मां समझा ऐ ना होवे अज तेरे नसीब सर रहे ने कल तेरी नस्ल भी सर जाए। अज जेड़ी अगे ते देख रही है मां कल ने तेरे बुरे ते भी पहुंच जाने। जमीन का कब्जा मंगण वाले कितने ने तुम साडी फसल नु अग लाके भी खाने नहीं पी जेड़ा इत्थे भी आ गए ओ हक ते पूजी जाएगी और साडे सीने च बलण वाली अग कीवें बुझेगी। ऐसा तो पिछा छ मां ऐसे मेरे रिश्ता जी कली बल जान दे सगनू तानिए बल जान दे। हो सकता है ऐसा तपस्या
तेरिया पाइया हुई बेड़िया सर जा ते मैं इंतकाम ले नहीं तैयार हो जावा मैनू पहले ही पता सी पर पता नहीं ऐसा बोलू कदों हो सारी है ताजिए पिछे जा रहे जिस तरह सरदा बलदा आया जे उस तरह शीश नाग नु अग लग जाए ते फिर दूजा खात्मे अपने पुत्रां नु पान दी कोई लोड़ नहीं पवेगी अपने सारे नाग बार ले आए ओए हुण तेरी नस्ल लई असल नाग में जगीर करा तेरी मेरी कसा चाली जगीर करा
ਨਾ ਕਿੱਥੇ ਵੇ ਆਪਣੀ ਭੈਣ ਕੋਲ ਰੋਂਦਾ ਮੈਂ ਜੋ ਤੇ ਕੋ ਲੈ ਕੇ ਚਲਾਏ ਓ ਭੈਣ ਦਾ ਕਰਜ਼ਾ ਲੈ ਲਵਾਂ ਜ਼ਖੀਰ ਤਾਰਾ ਬਾਅਦ ਦੇ ਕਰਜ਼ੇ ਦਾ ਹਿਸਾਬ ਬਹੁਤ ਕਿੱਥੇ ਹੋਵੇਗਾ ਮੂੰਹ ਆ ਗਈ ਹੈ ਲਾਖਿਆ ਤੂੰ ਲੱਖ ਮੈਂ ਖੈਰ ਮੰਦਰ ਨਹੀਂ ਆਏ ਤੇ ਖੈਰ ਤਾਂ ਨਹੀਂ ਮੈਂ ਮਰ ਕੇ ਮੌਤਾ ਮੇਰੀ ਥਾਂ ਪਿੱਛੇ ਮੇਰੀ ਆਪਣੀ ਭੈਣ ਨਾਲ ਰੋਤੀ ਹੋਵੇ ਕਿੱਥੇ ਵੀ ਤੇਰੀ ਭੈਣ ਜਿੱਥੋਂ ਕੋਈ ਵਾਪਸ ਨਹੀਂ ਆਇਆ ਕਿਵੇਂ ਮੋਲੀ ਉਹਦੇ ਕਤਲ ਦਾ ਨਾਂ ਕੀ ਹੈ ਚੁੱਪ ਕਿਉਂ ਹੋ ਰਹੀ ਹੈ ਯਕੀਨ ਨਹੀਂ ਤੇਰਾ ਕੁਝ ਲੱਗਦਾ ਇਸ ਬੇਗਾਰਤ ਨਾਲ ਮੇਰਾ ਰਿਸ਼ਤਾ ਕੀ ਹੋ ਸਕਦਾ ਜੇ ਕੋਈ ਰਿਸ਼ਤਾ ਹੋਇਆ ਵੀ ਤੇ ਤੋੜ ਦਿਆਂਗਾ ਜੇ ਸੱਚੇ ਤੇ ਸ਼ੱਕ ਉਹਦੇ ਹੱਥੋਂ ਮਰਨ ਦੀ ਬਜਾਏ ਆਪ ਹੀ ਮਰ ਜਾਏ ਤੈਨੂੰ ਕਿਸੇ ਹਕੀਮ ਨੇ ਨੁਸਖੇ ਚ ਉਹਦਾ ਡੰਗ ਤੇ ਨਹੀਂ ਲਿਖ ਦਿੱਤਾ ਮੇਰਾ ਸਵਾਲ ਇੱਕੋ ਹੀ ਹੈ ਸ਼ੀਸ਼ ਨਾ ਕਿੱਥੇ ਵੇ ਚਾਰ ਬੰਦੇ ਹੋਰ ਮਾਰ ਲੈ ਦੋ ਚਾਰ ਬੰਦੇ ਹੋਰ ਤਾਂ ਕਿ ਮੈਨੂੰ ਯਕੀਨ ਹੋਵੇ ਕਿ ਤੂੰ ਸਿਰ ਚੁੱਕ ਲਿੱਤਾ ਸਿਰ ਤੋਂ ਲੈ ਕੇ ਪੈਰਾਂ ਤੱਕ ਆਪਣੇ ਇਸ ਵਜੂਦ ਨੂੰ ਵੇਖ ਲੈ ਸ਼ਾਕੂ ਅੱਜ ਮੈਂ ਤੇਰੇ ਇਸ ਵਜੂਦ ਨੂੰ ਇਸ ਤਰ੍ਹਾਂ ਮਿਟਾ ਦਿਆਂਗਾ ਕਿ ਲੋਕ ਇਹ ਭੁੱਲ ਜਾਣਗੇ ਕਿ ਕਿਸੇ ਮਾਂ ਦੇ ਘਰ ਸ਼ਾਕੂ ਜੰਮਿਆ ਸੀ ਕਾਨੂੰਨ ਦੇ ਕਬਜ਼ੇ ਚੋਂ ਤੂੰ ਆਵੇਗਾ ਜਦੋਂ ਮਾਂ ਦੇ ਕਬਜ਼ੇ ਵੀ ਲਾ ਜਾਣਗੇ
ਓਏ ਤੁਸੀਂ ਰੱਬੀ ਛਕਰੋ ਤੇ ਤੁਸੀਂ ਸ਼ਾਹਪੁਰ ਚੁੱਕੇ ਹਸਪਤਾਲ ਪਹੁੰਚਾ ਦਿਓ। ਓਏ ਚੱਲ ਲੱਗਾ ਜੀਰਿਆਂ ਸ਼ਾਹਪੁਰ ਨਹੀਂ ਮਰਦਾ। ਪਤਾ ਲਾਖੇ ਦੀ ਲਾਸ਼ ਲੈਣ ਲਈ ਲਾਖੇ ਦੀ ਮਾਂ ਜਾਏਗੀ। ਹੁਣ ਤੱਕ ਤੇ ਮੇਰੇ ਪੁੱਤਰ ਨੂੰ ਸ਼ਾਕੂ ਵਰਗੇ ਕਈ ਦੁਸ਼ਮਣ ਮਾਰ ਕੇ ਆ ਜਾਣਾ ਚਾਹੀਦਾ ਸੀ। ਉਹਨੇ ਸ਼ਾਕੂ ਨਹੀਂ ਮਾਰਨਾ, ਇਸ ਲਈ ਚਪਾਕੂ ਵੀ ਮਾਰਨਾ। ਇਹ ਉਹਨੂੰ ਕਈ ਗਰੀਬਾਂ ਦਾ ਕੰਮ ਨਹੀਂ ਕਰ ਦਿੰਦੇ। ਮਸਲਾ ਮਸਲਨ ਇਹ ਹਜ਼ਾਰਾਂ ਦਾ ਦੁਸ਼ਮਣ ਆ, ਦਈ ਕਿਹਦਾ ਕੋਈ ਸੱਜਣ ਹੋਣਾ। ਇਸ ਲਈ ਬੰਦੇ ਨੂੰ ਸੱਜਣਾਂ ਦਾ ਵੀ ਕੰਮ ਕਰਨਾ ਪੈ ਜਾਂਦਾ। ਮੇਰੇ ਬਾਅਦ ਜੇ ਉਹਦਾ ਕੋਈ ਸੱਜਣ ਹੈ ਨਾ, ਤੇ ਉਹ ਸਿਰਫ ਜੁਗਨੀ ਹੈ। ਸਕਦਾ ਉਹਨੂੰ ਜੁਗਨੀ ਨੇ ਘੇਰ ਲਿਆ ਹੋਵੇ। ਇਸ ਲਈ ਜੁਗਨੂ ਤੇ ਜੁਗਨੀ ਇਕੱਠੇ ਹੋਣੇ ਆ, ਕਿਧਰੇ ਉੱਤੇ ਛਾਪਾ ਹੀ ਕਰਦਾ ਜਾ।
दुनिया में आया था, जमण वाली दुनिया छट के टुट गई थी। और कैसी खाते फरी होते गैर हाली कि करते जेल तेरे बरी होते खाली नहीं हुई माखिया, ये जेल शीश नाग भी होते खाली हुई है। अभी पुलिस से पैर रख लई, मैं अपने पैर से तेल मल मल के थक गया वहां तेरी छोटी थी किस बारे को तेलू छूकर की बात आवे तो फैमिली अंदर चाचा शीश नाग है। ढंग से मार मैं तो सही तेरे कि ना तो जा रहे मैं तंग नहीं मारदा ओए बंदे खाना होना तू तो मैनू बंदा ही नहीं लगा चली चक की ने मारा तेरा कसूर नहीं मैनू चखना वे हमेशा दंद खट्टे हो जाते ने और मैं तैनू खत्म कर जाने शाकू दुश्मन नानी का होवे लैके सिंधा फिरे क्यों हो सकता आखिया बिच चल लगी है तू बिच भड़क पिया है साहब फक ना हो तू भी फक जा तेन रब ने रिहाई दे दी है ते दो दिन बाद से कर ले क्या दफा जा मेरा इंतजार कर मैं कर जे तू बाहर ना भी आया ते मैं तेरा कुड़म मार के आप अंदर आ जावांगा तैनू दसांगा नहीं चाकू भावे तेरे पिछे अगले जहान जाना पवे अगला जा तेनू मैं वखावांगा वो मैनू बरी होके पत्तल के पैर से रख लैण दे चलो बेड़ी फूल सांसद दिया बाहर ले चल ना चले कोई सानी की कुत्ता भंग लग गया सी असि दिया बाहर उधर ही कुत्ते लैन चले आ और कौन है तू तो सारी बेड़ी ना क्यों लाए ओए मैंने पूरिया ना पा मैं तेरे हर सुख का दारू लेके आया वा ओए मैं लुकमान हकीम समझ के अपनी नमक कहा मैं तेरे पहली बारी वेखे हूं वेखदा ही रवेगा चल सर टांगे ते तेरा वाल तू चले उन्होंने मैं तेरे वाल भेजे तेनू ने बुलावा नहीं भेजी है मैनू तेरी बदबस्ती ने भेजे की मतलब और मैं की पढ़ने पै गया वहां घर से चल मैंने तो तेरा सारा टब्बर ही मरीज लगता है एक एक दिन नमक देखांगा तो फिर नुकसान लिख के देंगा चल मेरे नाल चल मेरा दिल कहता चौधरी नू लैने दे देने पै जाने छेती दस आप किस
ਮੈਂ ਕਿਹਾ ਜਗੀਰਦਾਰ ਜੀ ਲੈਣ ਤੁਸੀਂ ਕੁਝ ਹੋਰ ਗਏ ਸੋ ਲੈ ਕੇ ਕੁਝ ਹੋਰ ਆ ਗਏ ਹੋ ਉਹਨੇ ਤਾਂ ਮੇਰੀ ਧੌਣ ਦਾ ਮਨ ਦਾ ਹਾਲਾਤ ਹੈ ਮੈਂ ਰਹਿਮਤ ਆ ਰੱਬ ਦੀ ਪੁਰਾਣਾ ਇਸ ਹਵੇਲੀ ਦਾ ਕਿਉਂ ਆਏ ਤੁਹਾਨੂੰ ਤਾਂ ਯਕੀਨ ਹੈ ਨਾ ਕਿ ਮੈਂ ਰਹਿਮਤ ਆ ਓਏ ਅਸੀਂ ਪੁੱਛਦੇ ਹਾਂ ਮੈਨੂੰ ਇੱਥੇ ਆਉਣ ਦੀ ਇੱਜ਼ਤ ਕਿੱਥੇ ਆਈ ਹੈ ਮਿੱਤਰੋ ਇਹਨੂੰ ਦਰਿਆ ਪਾਰ ਵਾਲੀਆਂ ਬਲਾਵਾਂ ਨੇ ਸਾਡੀ ਮਦਦ ਲਈ ਭੇਜਿਆ ਓ ਮੁੰਡੀ ਜੀ ਕਿਆ ਜਿਹੜੀ ਖਾਣਾ ਲੈ ਕੇ ਆਓ ਮੈਂ ਚੂਰਾ ਵੀ ਨਾਲ ਲੈ ਕੇ ਆਉਂਦਾ ਪਾਪੇ ਖਾਨ ਨਹੀਂ ਮੇਰਾ ਪੂਰਾ ਟੱਬਰ ਖਾਇਆ ਹੋਇਆ ਹਸ਼ਮਤ ਖਾਨ ਵਾਪਿਸ ਦੇਰ ਨਾ ਕਰੀ ਤੇਰੀ ਤਾਨੀ ਅਲਤੀ ਦੁਸ਼ਮਣੀ ਤੂੰ ਇਹ ਸਵਾਲ ਤੋਂ ਪੁੱਛ ਰਿਹਾ ਮੈਂ ਵੀ ਤੇਰਾ ਸਵਾਲ ਪੁੱਛਣਾ ਚਾਹੀਦਾ ਹਸ਼ਮਤ ਖਾਨ ਇਸ ਲਈ ਮੈਂ ਤਾਨੀ ਦਾ ਦੂਜਾ ਪੁੱਤਰ ਆ ਤੂੰ ਤਾਨੀ ਦਾ ਪੁੱਤਰ ਕਿ ਤਾਨੀ ਜਾਣੇ ਤਾਨੀ ਦਾ ਪੁੱਤਰ ਜਾਣੇ ਤੂੰ ਇਸ ਗੱਲ ਦਾ ਮਾਮਾ ਲੱਗਣਾ ਮੈਂ ਆਪਣੇ ਪੁੱਤਰਾਂ ਇੱਕ ਆਪਣੇ ਸਿਰ ਤੇ ਰੋਟੀਆਂ ਵੀ ਚੰਗੇ ਉਲਟਾ ਆਪਣੇ ਸਿਰ ਤੇ ਸਾਲਣ ਵਾਲਾ ਦੇਸ਼ ਕਰ ਚੁੱਕੇ ਸੁਣਿਆ ਤਾਲੀ ਨੂੰ ਇਸ ਤਕਲੀਫ ਦੀ ਤਰਫ ਖਾਧਿਆ 20 ਸਾਲ ਹੋ ਗਏ ਉੱਠੋ ਅੱਗੇ ਲੱਗ ਅੱਗੇ ਅੱਲੋ ਤੁਮੀ ਇਹ ਕੀ ਤਮਾਸ਼ਾ ਹੈ ਅੱਜ ਬੋਲ ਕੇ ਦੱਸੋ ਇਹ ਰੋਟੀ ਕਿਹਦੀ ਜਾ ਰਹੀ ਹੈ ਦਾਨੀ ਦੀ ਰੋਟੀ ਜਾ ਰਹੀ ਹੈ ਡਾਕਟਰ ਅੱਲੋ ਤੁਸੀਂ ਵੀ ਜਾਓ ਹੁਣ ਤੂੰ ਦਾਨੀ ਦੀ ਨੂੰਹ ਬਣਨ ਵਾਲੀ ਹੈ ਜੁਗਣੀਏ ਗਲੀਆਂ ਵਿੱਚ ਨੱਚਣਾ ਗਾਣਾ ਤੈਨੂੰ ਜ਼ੇਬ ਨਹੀਂ ਦਿੰਦਾ ਜੇ ਦਿਲ ਕਰੇ ਤੇ ਤੇਰੇ ਸਾਹਮਣੇ ਬਹਿ ਕੇ ਗਾਲਿਆ ਕਰਾਂ ਦੁਸ਼ਮਣੀ ਮੁੱਕ ਲੈਂਦੇ ਫੇ ਭਾਵੇਂ ਕੋਠੇ ਤੇ ਚੜ ਕੇ ਨੱਚ ਲਈ ਹਾਲੀ ਤੇ ਹਾਲਾਤ ਇਹੋ ਜਿਹੇ ਨੇ ਕਿ ਤੂੰ ਕਿਸੇ ਵੇਲੇ ਵੀ ਚੁੱਕੀ ਜਾ ਸਕਣੀ ਚੁੱਕਣ ਵਾਲੇ ਦੀ ਐਸੀ ਦੀ ਤੈਸੀ ਕਿ ਤੂੰ ਸ਼ੇਰਾਂ ਦੀ ਮਾਂ ਏ ਤੇ ਮੈਂ ਵੀ ਸ਼ੇਰ ਦੀ ਮੰਗ ਆ ਮੈਂ ਵੀ ਬੜੀ ਵੱਡੀ ਮਤਾਰਾਣਾ ਜੁਗਨੇ ਜੁਗਨੇ ਬਾਹਰ ਤੈਨੂੰ ਕਿਹਾ ਸੀ ਨਾ ਮੈਂ ਮਾਂ ਦਾ ਉਹ ਪੁੱਤਰ ਆ ਜਿੰਨੇ ਮਾਵਾਂ ਨੂੰ ਕਦੀ ਸੁੱਖ ਨਹੀਂ ਦਿੱਤਾ ਤੂੰ ਦੁਸ਼ਮਣੀ ਮੁਕਾਣੀ ਏ ਮੈਂ ਮੁੱਕਣ ਨਹੀਂ ਦੇਣੀ ਤੂੰ ਸਲਾਹ ਕਰਨੀ ਏ ਮੈਂ ਲੜਾਈ ਪਾ ਦੇਣੀ ਏ ਤੂੰ ਇਹਨਾਂ ਕੋਲੋਂ ਸ਼ਾਨ ਛੁਡਾਣੀ ਏ ਮੈਂ ਛੁੱਟਣ ਨਹੀਂ ਦੇਣੀ ਉੱਠਾ ਓਏ ਦਰਾਣੀ ਦਾ ਧੋ ਓਏ ਤੋ ਨਹੀਂ ਮਾਂ ਇਹਨਾਂ ਹੱਥਾਂ ਹੀ ਸਾਡੇ ਸਿਰ ਦੀ ਗਰਮੀ ਹੈ ਆ ਕਰ ਲਈ ਮੈਂ ਹਰ ਦੂਜੇ ਦਿਨ ਕਿਸੇ ਦੀ ਸੰਘੀ ਟੁੱਟੀ ਫਿਰਾਂਗੀ
ਸ਼ੇਰਾਂ ਦੀ ਮਾਂ ਇਹ ਕੀ ਬਲਾ ਹੈ ਇਹ ਉਹ ਵੇ ਜਿਹਦਾ ਰਾਹ ਮੈਨੂੰ ਕਾਮੂ ਨੇ ਵਿਖਾਇਆ ਹੱਥ ਤੋਲੋ ਵੋ ਚਤਰਾਣੀ ਜੀ ਓਏ ਮਾਂ ਨੂੰ ਉਸ ਤਾਂ ਵੀ ਵਿਖਾ ਜਿਹਦੇ ਤੇ ਤੁਹਾਡੇ ਪਿਓ ਦੇ ਹੱਥਾਂ ਦੇ ਪੈਰਾਂ ਦੇ ਅੰਗੂਠੇ ਲੱਗੇ ਹੋਏ ਨੇ ਉਹਨੂੰ ਪਤਾ ਲੱਗੇ ਕਿ ਸਾਰੀ ਜ਼ਖੀਰ ਦੀ ਮਾਲਕ ਬਣ ਗਈ ਹੈ ਇਸ ਤਾਂ ਅਦਾਲਤ ਵਿੱਚ ਚੈਲੰਜ ਵੀ ਹੋ ਸਕਦਾ ਮਾਂ ਕਿਆ ਦਾਨੀ ਨੂੰ ਕਬਜ਼ਾ ਉਹਦਾ ਮਿਲੇਗਾ ਜਦੋਂ ਉਹਦਾ ਹੱਲ ਟੱਕਣ ਵਾਲੇ ਮੁੱਕ ਜਾਣਗੇ ਹਾਂ ਕੰਧ ਮੁਕਾ ਦਿੱਤਾ ਜੀ ਤੂੰ ਇੰਜ ਮੁਕਾਈ ਦੇ ਕਾਲਿਓ ਤੂੰ ਓ ਮੈਨੂੰ ਸਾਰਾ ਜੱਗ ਜਾਣਦਾ ਤਾਨੀ ਦਾ ਸ਼ੇਰ ਪੁੱਤਰ ਆ ਤੂੰ ਕੌਣ ਹੈ ਓ ਮਵੀ ਆ ਨਾ ਸੂਰ ਪੁੱਤਰ ਆ ਭਾਵੇਂ ਮੰਨੋ ਤੇ ਭਾਵੇਂ ਨਾ ਮੰਨੋ ਲੱਖਿਆ ਇਹਨੇ ਮੈਨੂੰ ਉਦੋਂ ਮਾਂ ਕਿਹਾ ਸੀ ਜਦੋਂ ਮੈਨੂੰ ਕੋਈ ਨਹੀਂ ਸੀ ਮਾਂ ਮੰਨਦਾ ਤੂੰ ਰੋਟੀ ਖਾ ਮਾਂ ਮੈਂ ਤੇਰੇ ਲਈ ਸ਼ਾਮ ਦੀ ਰੋਟੀ ਦਾ ਬੰਦੋਬਸਤ ਕਰਕੇ ਆਉਂਦਾ ਹਾਂ ਬੁਆ ਖੋਲ ਕੇ ਰੱਖਿਆ ਕਰ ਮਾਂ ਹੁਣ ਇਹ ਘਰ ਕਰਮ ਦੀਨ ਤੱਕ ਕੁਆਟਰ ਨਹੀਂ ਬਣ ਸਕਦਾ ਕੌਣੇ ਮੈਂ ਵਾ ਕਰਮ ਦੀ ਨਾ ਮਾਖਾ ਮੈਂ ਤੈਨੂੰ ਕਿੰਨੀ ਵਾਰੀ ਆਖਿਆ ਇਹ ਬੂਬਾ ਉਦੋਂ ਖੜਕਾਣੀ ਜਦੋਂ ਦਾਨੀ ਦੇ ਪੁੱਤਰਾਂ ਦੀ ਜੋੜੀ ਤੇਰੇ ਨਾਲ ਹੋ ਰਹੀ ਸੀ ਮੈਂ ਆਪਣੀ ਭੈਣ ਨੂੰ ਮਿਲਣ ਆਇਆ ਕਰਮ ਦੀ ਨਾ ਉਹਨੂੰ ਬਾਹਰ ਭੇਜ ਓਏ ਜੇ ਉਹਦੇ ਲਈ ਆਇਆ ਤੇ ਜਾ ਵਾਪਸ ਟੁੱਟ ਜਾ ਤੇਰੀ ਇਸ ਪੂਰੇ ਤੇ ਆਉਣ ਦੀ ਆਖਰੀ ਆਸ ਵੀ ਟੁੱਟ ਗਈ ਜਾ ਟੁੱਟ ਜਾ ਮਾਖਿਆ ਓਏ ਤੈਨੂੰ ਮਰ ਗਈ ਨਾ ਤੇਰੇ ਪਿਓ ਦੀ ਨਹੀਂ ਮੇਰੀ ਭੈਣ ਸੀ ਦੱਸ ਕਿਵੇਂ ਮਾਈ ਹੈ ਚਾਨੀ ਤੋਂ ਕੁਰਬਾਨ ਕਰ ਦਿੱਤੀ ਚਾਨੀ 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 ਅਰੇ ਕੀ ਖਾ ਲਿਆ ਸੀ ਚਾਨੀ ਕਲਮ ਜਿਹੜਾ ਅੱਜ ਤੱਕ ਹਲਾਲ ਨਹੀਂ ਹੋ ਸਕਿਆ ਲੱਭ ਦਿੱਤੀ ਦੂਜਾ ਪੁੱਤਰ ਘਰੋਂ ਕੱਢਿਆ ਅਰੇ ਧੀ ਦੇਖ ਕੇ ਕਿਹੜਾ ਹਦਾਨ ਲਾਈ ਪੁੱਤਰ ਤੇਰਾ ਸੀ ਤਨ ਘਰੋਂ ਕੱਢਣ ਦਾ ਹੱਕ ਸੀ ਪਰ ਭੈਣ ਤੇ ਮੇਰੀ ਸੀ ਨਾ ਉਹਨੂੰ ਕੀ ਸੋਚ ਕੇ ਗਵਾ ਦਿੱਤਾ ਹੀ ਉਹ ਤੇ ਲੰਗੜਾ ਕੇ ਚੱਲਣ ਵਾਲੇ ਕਰਮਦੀਨ ਦਾ ਆਖਰੀ ਸਹਾਰਾ ਸੀ ਰਾਣੀ ਦੇ ਪੁੱਤਰਾਂ ਦੀ ਜੋੜੀ ਤਾਂ ਪੂਰੀ ਹੋ ਹੀ ਜਾਏਗੀ ਕਰਮਦੀਨਾ ਪਰ ਭੈਣ ਭਰਾ ਦੀ ਜੋੜੀ ਅਗਲੇ ਜਾਨ ਜਾ ਕੇ ਪੂਰੀ ਹੋਵੇਗੀ ਇਹਦੇ ਨਾਲ ਤੇ ਚੰਗਾ ਸੀ ਕਿ ਤੂੰ ਬਾਨੋ ਨੂੰ ਸਾਡੇ ਨਾਲ ਹੀ ਘਰੋਂ ਕਰ ਦਿੰਦਾ ਸਾਡੇ ਨਾਲ ਭਾਵੇਂ ਉਹ ਨਾ ਬੋਲਦੀ ਉਹ ਜਿੰਦੀ ਤੇ ਰਹਿੰਦੀ ਨਾ ਹੁਣ ਅਸਾਂ ਨਹੀਂ ਹੋਣਾ ਕਰਮ ਬਿਨਾਂ ਨਹੀਂ ਹੋਣਾ ਜਿਸ ਘਰੋਂ ਭੈਣ ਨਹੀਂ ਮਿਲੀ ਉਸ ਘਰੋਂ ਕੀ ਲੈ ਕੀ ਲੈ ਸਾਡੇ ਨਾਲ ਪਿੱਛੇ ਹੋ ਕੇ ਤਾਨੀ ਦੇ ਦੁਸ਼ਮਣਾਂ ਵੱਲ ਕੱਢ ਮੈਂ ਕਰ ਲੈਣੀ ਯਾਰ ਉਹਦੇ ਦੁਸ਼ਮਣ ਹਾਲੀ ਵੀ ਜਿਉਂਦੇ ਨਹੀਂ ਆਏ ਸਾਡੀ ਬੇਇੱਜ਼ਤੀ ਤਾਂ ਹੋ ਗਈ ਵਾਲਾ ਮੰਗੂ ਜੇਲ੍ਹ ਤੋੜ ਕੇ ਆਇਆ ਤੇ ਨਾ ਹੀ ਦਰਿਆਓ ਪਾਰ ਵਾਲੀਆਂ ਬਲਾਵਾਂ ਪੱਤਣ ਤੇ ਪਹੁੰਚੀਆਂ ਇਹੋ ਹੀ ਹਾਲ ਦਿਆ ਸਾਨੂੰ ਆਪਣਾ ਨੱਕ ਦਰਿਆ ਚ ਡੁੱਬਣਾ ਪੈ ਜੇ ਦਰਿਆ ਚ ਡੁੱਬ ਨਾ ਸਕੋ ਤੇ ਫਿਰ ਦਰਿਆ ਪਾਰ ਸ਼ੁਰੂ ਚੱਲਣਾ ਚਾਹੀ ਸਾਹਿਬ ਇਸ ਲਈ ਆਖੇ ਤੇ ਲੱਖ ਨੇ ਤੁਹਾਡੇ ਦੋਵੇਂ ਪੁੱਤਰ ਮਾਰ ਛੱਡੇ ਨੇ ਤੇ ਲੱਖ ਨੇ ਤੀਜਾ ਪੁੱਤਰ ਵੀ ਮੰਗਿਆ ਜੀ ਮਾਤਾ ਸ਼ਾਮ ਦੀ ਰੋਟੀ ਦੇ ਨਾਲ ਪੂਤ ਨੇ ਦੀ ਚਟਨੀ ਵੀ ਮੰਗਦਾ ਆ ਚੁੱਪ ਚਟਨੀ ਦੀਆਂ ਪੁੱਤਰਾ ਹਰ ਵੇਲੇ ਬੋਲ ਜੀ ਖਾਣੇ ਕੀ ਬੜਿਆ ਰਹਿਣਾ ਤੂੰ ਖੇਤੀ ਨਾਲ ਦਰਿਆ ਪਾਰ ਵਾਲੀਆਂ ਬੁਲਾਵਾਂ ਨੂੰ ਤਾਰ ਪਾ ਕੇ ਬੁਲਾ ਤਾਰ ਭੇਜਣੇ ਕੀ ਕਿਆ ਜ਼ਰੂਰਤ ਆ ਇੱਕ ਤਾਜ ਮੇਲ ਲਓ ਮੈਂ ਆਪ ਹੀ ਪਹੁੰਚ ਜਾਂਦਾ ਆ ਠੀਕ ਹੈ ਤਿਆਰ ਹੋ ਜਾ ਉਹ ਤੂੰ ਗਿਆ ਨਹੀਂ ਮੈਨੂੰ ਸਲਾਮ ਅਰਜ਼ ਕਰਨਾ ਸੀਗਾ ਅੱਛਾ ਤੇ ਸਾਲ ਇੱਕ ਸਲਾਮ ਲਈ ਤਿਆਰ ਹੋ ਜਾ ਓਏ ਹਾਂਜੀ
ਜੀ ਜਵਾਨ ਜੀ ਤੁਹਾਡੇ ਨਾਂ ਦਾ ਤਾਰ ਆਇਆ ਜੇ ਆਰੇ ਸਾਡੇ ਖੌਫ ਤੋਂ ਕੌਣ ਕੌਣ ਮਰ ਗਿਆ ਉਹ ਜਿਹੜਾ ਬਚ ਗਿਆ ਉਹਨੂੰ ਵੀ ਮਾਰ ਦੇਵਾਂਗੇ ਸਾਡੇ ਯਾਰ ਦੇ ਬਾਰੇ ਚ ਕਿਨੇ ਕਿਨੇ ਬੁਰੀ ਖਬਰ ਸੁਣੀਏ ਸਾਡੇ ਜਸ਼ਨ ਦਾ ਖੜਾਕ ਸੁਣ ਕੇ ਆਪ ਸਮਝ ਜਾਏਗਾ ਕਿਆਮਤ ਫਿਰ ਤੇ ਆ ਗਈ ਹੈ
ਨੂੰ ਤੇਰਾ ਸਾਹਮਣੇ ਰੱਖ। ਇਹਨਾਂ ਤੋਂ ਮੈਂ ਹਾਲੇ ਬੜੇ ਕੰਮ ਲੈ ਲੈਣੇ। ਘੇਰ ਕੇ ਤੇ ਖੇਰ ਵੀ ਮਾਰ ਲਿੱਤਾ ਜਾਂਦਾ। ਓ ਮੈਂ ਤੈਨੂੰ ਪਾਣੀ ਪਿਆ ਪਿਆ ਕੇ ਮਾਰਾਂਗਾ। ਅਜੇ ਤੇ ਮੈਂ ਤੈਨੂੰ ਤੇਰੀ ਸਗੀਰੀ ਖੁੱਲਾ ਛੱਡਾਂਗਾ ਸ਼ਮਸ਼ਾਨ। ਤੂੰ ਇਹ ਸਗੀਰੀ ਕੰਨ ਡੋਲੇਗਾ ਜਿਵੇਂ ਤਾਜਾ ਹਵਾਲਦਾਰ ਡੋਲਿਆ ਸੀ। ਵਕਤ ਕਿੰਨਾ ਵੀ ਭੈੜਾ ਆ ਜਾਏ, ਮੈਂ ਕਦੀ ਖੇ ਨੀ ਖਾਧੀ ਮਾਖਿਆ। ਮੈਨੂੰ ਪਤਾ ਤੂੰ ਕਿੱਥਾਂ ਬੋਲ ਰਿਹਾ। ਮੈਂ ਜਾਣਨਾ ਵਾ ਤੇਰਾ ਮੁਨਸ਼ੀ ਗਾਇਬ ਹੈ। ਤੂੰ ਦਰਿਆ ਪਾਰੋ ਕੁਝ ਫੁਲਾਵਾਂ ਮੰਗਵਾਈਆਂ ਤੇ ਕੁਝ ਪਾਵਾਂ। ਮੈਂ ਇਸੇ ਲਈ ਇੱਥੇ ਮੱਲ ਮਾਰ ਕੇ ਬੈਠਾ ਸ਼ਮਸ਼ਾਨ। ਚੁੱਕਣ ਵਾਲੇ ਸਿਰ ਨੂੰ ਤੇ ਮੈਂ ਆਪ ਲਾ ਦੇਣਾ ਮਾਖਿਆ। ਤੂੰ ਇਹ ਦੱਸ ਇੱਥੇ ਕਦੋਂ ਤੱਕ ਰਹੇਗਾ? ਜਦ ਤੱਕ ਸ਼ਾਨੀ ਦੀ ਰੋਟੀ ਨਹੀਂ ਪੱਕਦੀ, ਜਦ ਤੱਕ ਸ਼ਾਨੀ ਦੇ ਨਵੇਂ ਦੁਸ਼ਮਣ ਨਹੀਂ ਆ ਜਾਂਦੇ। ਜ਼ਮੀਨ ਤੇ ਅਸਮਾਨ ਤੇ ਵਿਸਕਾਰ ਸਾਰੀ ਖੁਦਾਈ ਵਿੱਚ ਲਈ ਦੁਸ਼ਮਣ ਆ ਜਾਏ, ਇਹ ਜ਼ਮੀਨ ਤੇ ਬੰਦਾ ਨਹੀਂ ਰਹਿ ਜਾਂਦੇ। ਜਿਹੜਾ ਤੂੰ ਉਹਨੇ ਬੈਠਾ ਖਾਨ ਆਪ ਜਰਾ ਵਿੱਚ ਪਹਿਲਾਂ ਨਹੀਂ ਕੁੱਤੀ ਸ਼ਾਮ ਹੁਣ ਸ਼ੀਸ਼ ਨਾਗ ਦੀ ਜ਼ਮਾਨਤ ਕਰਾਣੀ ਬਹੁਤ ਜ਼ਰੂਰੀ ਹੋ ਗਈ। ਮਾਖਾ ਇਹਨਾਂ ਬਲਾਵਾਂ ਤੋਂ ਭਾਰੀ ਰੱਖ। ਚੰਗਾ ਆ ਗਿਆ, ਤੂੰ ਵੀ ਆ ਗਿਆ ਸੋਨੇ ਦੇ ਸਿਰ ਵਾਲਿਆ। ਤੇਰੇ ਸਿਰ ਨੂੰ ਢਾਲ ਕੇ ਸੋਨੇ ਦੇ ਸਿੱਕੇ ਬਣਾਵਾਂਗਾ। ਵਾਹ, ਓਏ ਤੁਹਾਡੇ ਮੋਢੇ ਨਾਲ ਮੇਰੇ ਪਿਓ ਦਾ ਦੁਸ਼ਮਣ ਜਿਉਂਦਾ ਫਿਰੇ। ਨਾ ਪਿਓ ਨੂੰ ਪਿਓ ਮੰਨਣ ਨੂੰ ਦਿਲ ਕਰਦਾ, ਨਾ ਤੁਹਾਨੂੰ ਪਿਓ ਦੇ ਯਾਰ ਕਹਿਣ ਨੂੰ ਜੀ ਕਰਦਾ। ਤੇਰਾ ਸਿਰਫ ਬੰਦੇ ਦਾ ਪੁੱਤਰ ਬਣਨ ਦੇ ਦਿਲ ਕਰਦਾ ਸੋਨੇ ਰੰਗਿਆ, ਇਹੋ ਮੈਂ ਤੈਨੂੰ ਬਣਾ ਕੇ ਲਵਾਂਗਾ। ਤੂੰ ਵੀ ਕੁਝ ਦਿਨ ਬਾਹਰ ਕੱਢ ਲਾ, ਉਹ ਨਾ ਹੋਵੇ ਸ਼ਾਮ ਦੀ ਰੋਟੀ ਮੇਰੇ ਕੋਲ ਆ ਕੇ ਖਾਵੇ। ਯਾਦ ਰੱਖਣਾ ਹੋਏ ਜਿਸ ਬੇੜੀ ਚ ਛੇਕ ਹੋਵੇ ਉਹ ਕਦੀ ਪਾਰ ਨਹੀਂ ਗਈ। ਮੈਂ ਤੁਹਾਡੀ ਅੱਖ ਦੀ ਜ਼ੁਬਾਨ ਸਮਝ ਰਿਹਾ ਹਾਂ, ਪਰ ਤੁਸੀਂ ਨਹੀਂ ਜਾਣਦੇ ਜੇਲ੍ਹ ਚ ਹੁਣ ਤੁਹਾਡੇ ਜਿਨ੍ਹਾਂ ਦੀ ਬਾਹਰ ਜਾਣਗੇ। ਠੋਕਰ ਸਾਹਿਬ, ਤੈਨੂੰ ਕੀ ਪਤਾ ਜੇਲ੍ਹ ਤੋਂ ਕਿੰਨੀ ਦੂਰ ਹੈ? ਆ ਮੇਰੇ ਕੋਲ ਫੱਟ ਕੇ ਕਿੱਥੇ ਜਾਓਗੇ?
लगता है इन्हों का कट एक तारी फिर हवेली होगा। मैं तेरा वो पुत्र जिदेर खौफ तू तेरे चेहन च ना हो जिदी तस तू तेरी जागीर की हद बचे जिदिया तमा सुनते शीस नाक के जवान ने तेनू भैन का रिश्ता दिता पर तू सौल वांगू हच भी अंदरों खाली है तू तानी के बूहे से सालन के देख से बचाए तू पुत्र मरवाए कभी दरियाओ पार दिया भरावान नू सदे कभी शीस नाक नू सदे ऐंच कर दो चार तारा भी मंगवा ले डुबन वाला पिंड का सहारा लगता पानी से तो ना लंघा मैं कभी ना सिर तू लग गया तू फिर भी ना चुपया तुम तो दिन ही मर जाना चाहता किस दिन दानी की रोटी गई दानी का पुत्र से हाली होर बात कुछ मंगता है पुत्र भी ऐसी हम तुम्हारे पुत्र नू अपना प्यो भी मनेगा है तेरा प्यो मेरे प्यो का हिसाब भी देगा अच्छा इतने जमाना अच्छा अगले जहान अरे अगला जहान तेन मैं बखावगा तेन आखिरी बारी देख लिया एक पंचाली भी मना लिया है और अपनी तौर पे तेल भी मर लाए मारे ना जिते ताजा मैं जरूर देखांगा जिन्हें मेरा प्यो खादा अपनी तौर से पंजाली पाए पंजाली अज पता लगेगा हथ दिखा दंदा न खोलिया पैन कि तकलीफ होती है गरक होंदिया वेख्या कई बुरज लुटते वेखे पर इस तरह खे खा के जीण आले बेगैरत मैं पहली बारी वेख जाओ जाओ गंदे पानी में डुब के मर जाओ मैं पैर नू जबान दे के ओनू बेवा नहीं करना चाहता जाओ मेरी पहली तेरा प्यू आएगा इनू छेती छेती दफना माई इस तो बाद एदी कबर ते एक हल चलेगा ते उस हल दी हथी ते हथ तेरा होवेगा तेरा माई ते होने ना पैरा ते मर जा लाख्या या करे ना पैरा ते खलो के को के तानिये शाकू मर जाएगा कह दिता लाखे ने मन लेता शाकू आनिया तो सदी
सदके, तेरी बैठनी तो सदके, तेरे डिग के उठन तो सदके। मदान इस मौत टिके नु मां ने चुकिया सी, तेरी मौत मोर लग गई है, और जमीन ते आसमान इस तेरे चीन की सिर्फ एक सूरत है। क्यों मां करेगी के लाखिया, बाज आ जा बाज आ जा बाज आ जा। ओए बाज आ जाओ, मैं ते तानू दोवा नु गोली मार देंगा। मां तेरी मामे नहीं साथ, तेरी पैर कैन से आंदी है, आटे कैन से भी आ सकती है। लाखिया तू जाके अपने फट पर, तू जाके बंदूक की छोलियां पर, फैसला फिर मैदान ही छोड़ेगा। ਕਾਬੂ ਕਿਸੇ ਨੇ ਉਹ ਹੈ ਜੀ ਜਿੰਦੇ ਉਹਨੇ ਲਾਖੇ ਨੂੰ ਗੋਲੀ ਮਾਰ ਦਿੱਤੀ ਗੋਲੀ ਤਾਂ ਸਾਕੂ ਨੂੰ ਵੀ ਲਾਖੇ ਨੇ ਮਾਰੀ ਸੀ ਉਹ ਬਚ ਗਿਆ ਉਹ ਵੀ ਬਚ ਜਾਏਗਾ ਉਹਨੂੰ ਤੇ ਦਵਾਈ ਵਕਤ ਤੇ ਮਿਲ ਗਈ ਸੀ ਉਹਨੂੰ ਦੁਆ ਵਕਤ ਤੇ ਦੇ ਦਿੱਤੀ ਇਹ ਤੇਰਾ ਦੋਵਾਂ ਨਾਲ ਕੋਈ ਰਿਸ਼ਤਾ ਹੈ ਤੇ ਤੂੰ ਇਹਨਾਂ ਦੀ ਦੁਸ਼ਮਣੀ ਮੁਕਾ ਤੋਂ ਨਹੀਂ ਦਿੰਦੀ ਬਸ ਮਿੱਤਰ ਨਹੀਂ ਬਣਦਾ लाख दी मां दानी मैं तेन मां समझ के तेरा बुआ खोलिया आपे सोच मैं कौन हो सकती हूं की ना है तेरा पाजी क्यों आई एक सवाल लेके आई हूं सवाल दस खाली नहीं मुड़ांगी मेरी चोली च शीश नाक पा दे तू शकु दी भैन है तेरी धी दी त्या पर ओ करम दीन दी धी दा कातल है ओ मर चुकी है ओदी भी इक्को ही धी सी कुड़िए मर चुकी है शकु भी मर जाएगा मैं कल्ली रह जाऊंगी मेरी छत हेठ आ जाए कातल दे मोडे नाल खलोण लई नहीं मरण वाली दी थां लैणी खाली ना मोड़न का दावा करके इनी छेती बेजुबानी हो गई है इसलिए कि मैं बेसमीरी नहीं हो सकती तो ते मां ही बनने के काबिल नहीं अपने आप ने शेरां दी मां के में कुआ करिए शेरां दी मां तेन दाज च अपनी जगीर दे सकती है बड़े विच अपना वैर बख सकती है सलामी च मंगू ते साधन दे सकती है पर करम दीन दी धी दा कतल माफ नहीं कर सकता करम दीन दा तेरे सिर ते किन्ना क वड्डा एहसान है कि अपना पैर छड़ सकनी है पर ओदी धी दा कतल माफ नहीं कर सकती तैनू की पता होवे कुड़िए ओने पहले अपनी जात तू चाहने अपना पुत्र करों कर दिता तीजी ओने धी दी था धी दे दी वो अपना दिखाया कॉल ना भूले मैं अपनी दीदी कबर भूल जावा नहीं हो सकता नहीं हो सकता दानी ये ना सोच कि तेरे को की मंग रही सिर्फ ये सोच कि कौन मंग रही है तो कि कौन मंग रही ये दा सवाल जरा औख है करम दी ना ये दा जवाब तेन मैं देना मत आनी है ओ ती नहीं ਇਹਦੇ ਭਰਾ ਨੂੰ ਮੈਂ ਉਹਦਾ ਕਤਲ ਮਾਫ ਕਰ ਦਿੱਤਾ ਤੂੰ ਵੀ ਮਾਫ ਕਰ ਦੇ ਦਾਨੀ ਤੂੰ ਸਮਝ ਲੈ ਸਾਡਾ ਤੇਰੇ ਤੇ ਇਹ ਆਖਰੀ ਮਾਰ ਹੈ ਚਾਹੀਏ ਤੇਰਾ ਵੀ ਤੰਗੇਜ ਹੈ ਸਖੀ ਤੇ ਨਹੀਂ ਹੈ ਪਰ ਸਖੀਆਂ ਮਾਵਾਂ ਤੋਂ ਵੱਧ ਕੇ ਸਲੂਕ ਕੀਤਾ ਹੀ तू सानू मां मन्या
اس رشتے دی لاج سانو رکھنی پے گی. میرا دل کردا میرا دل کردا کی کردا وے تیرا دل اج میرا دل بڑا کردا کہ میں چھتر لال واں تے سو تیرے سر چ مارا وے دل لان کرا تا بڑے ہو گئے میں تیرے پیچھے پھر دیا پانسری ورگیاں لتا ہو گئی ہیں میریاں تیرے پیچھے پھر پھر کے تے کوئی حیا ہی نہیں کیتا اوے اپنے خون دی لاج رکھ لا کوئی جنی دیر میں تیرے پیچھے پھریا نا بکری دا لیلا بھی اودے پیچھے پھرے نا تے انہاں دے بھی آپس انڈرسٹینڈنگ ہو جاندی ہے او کتھے ہوندی ہے تیرے نا جتھے بھی ہوئی تینو پتہ لگ جو کہ جد بیاہ ہوندا نا تاں اودے ہوندی ہے میں مر جا چکے پیر دا گڑ کھا کے शर्माइया ते ब्याह दे ना तो कितने चलिया मेरे गुनाह वाल ख्याल ना कर और तो देख मौसम की गंदा I'm not afraid to die.
ਲੈ ਚਾਚਾ ਇਹ ਤੇਰੀ ਧੀ ਦਾ ਕਾਤਲ ਹੈ ਇਹਨੂੰ ਗੋਲੀ ਮਾਰ ਫੇਰ ਨਾ ਕਰ ਚਾਚਾ ਆਪਣੇ ਨੂੰ ਖਾ ਜਾਣ ਵਾਲਾ ਸਾਥੀ ਇਹਦੇ ਸਿਰੇ ਤਾਂ ਪੈਰ ਰੱਖ ਓਏ ਨਾ ਕਹੀਂ ਅਸੀਂ ਤੇ ਧੀ ਇਸ ਨੂੰ ਕਤਲ ਕਰਵਾਈ ਸੀ ਤੇ ਤਾਨੀ ਵੀ ਦੀ ਗਈ ਸੀ ਤੂੰ ਮੇਰਾ ਕੀ ਕਹਿਣਾ ਤੇ ਭਰਾ ਨੂੰ ਕਤਲ ਕਰਵਾਉਣ ਆ ਗਈ ਮੈਂ ਇਹਨੂੰ ਕਤਲ ਕਰਾ ਕੇ ਤਾਨੀ ਦਾ ਪੁੱਤਰ ਬਚਾਉਣਾ ਹੀ ਚਾਚਾ ਮਾਰਨ ਵਸਾ ਤੇ ਵੀ ਤੇ ਕਾਲੀ ਰਾਤ ਵਿੱਚ ਮੇਰੀ ਉਂਗਲ ਫੜ ਕੇ ਨੱਸਿਆ ਸੀ ਤੇ ਅੱਛੀ ਸੀ ਅੱਛੀ ਤੋਂ ਸਾਕੂ ਬਣਿਆ ਤੇ ਸਾਕੂ ਤੋਂ ਸ਼ੀਸ ਨਾਲ ਬਣ ਕੇ ਕਿਸੇ ਦਾ ਮਿੱਤਰ ਨਹੀਂ ਬਣਦਾ ਤੈਨੂੰ ਮਾਰ ਦੇ ਚਾਚਾ ਤੇ ਫਿਰ ਮੈਨੂੰ ਮਾਰ ਦੇ ਚਾਚੀ ਨੂੰ काली रात के कमरे में एक जोड़ा मेरे क्वार्टर से ही नशा है दसवें उसी कितने हो बोलते नहीं मैंने तो सिर्फ इतना याद है कि एक मेरे जो मेरा किसी की गोली खाके डिग गया ਮੈਂ ਪੈਰ ਦੀ ਉਂਗਲੀ ਫੜ ਕੇ ਨੱਸ ਸਕਦਾ ਸੀ ਉਹ ਉਸ ਕੁਆਟਰ ਵਾਲੇ ਨੂੰ ਕੱਲਿਆਂ ਛੱਡ ਕੇ ਕਿੱਥੇ ਨੱਸਦਾ ਰਿਹਾ ਮੂਰਖਾ ਕਿਸੇ ਨੇ ਕੁਝ ਜ਼ੋਰ ਪਾ ਸ਼ਾਇਦ ਤੈਨੂੰ ਕੁਝ ਯਾਦ ਆ ਜਾਵੇ ਜਿਸ ਹਨੇਰੇ ਵਿੱਚ ਉਹ ਨੱਸਦਾ ਸੀ ਉਸ ਹਨੇਰੇ ਵਿੱਚ ਕੁਝ ਜੀ ਪਿੱਛੇ ਵੀ ਰਹਿ ਗਿਆ ਉਹ ਬਦਬਖਤਾ ਜਿਸ ਦਾਨੀ ਦੇ ਪੁੱਤਰ ਨੂੰ ਤੂੰ ਮਾਰਨ ਲਈ ਫਿਰਨਾ ਉਹ ਤੇਰੀ ਸ਼ਕਤੀ ਬਾਵਾਂ ਆਪ ਭੈਣ ਨੂੰ ਕਤਲ ਕਰਨ ਤੋਂ ਬਾਅਦ ਸੱਤੇ ਪ੍ਰਾਣ ਕਤਲ ਕਰਕੇ ਦਾਨੀ ਦੇ ਆਸੇ ਪਾਸੇ ਖੁੱਪ ਹਨੇਰਾ ਕਰਨ ਲੱਗਾ ਓਏ ਇਸ ਤਰ੍ਹਾਂ ਤੇ ਅਸੀਂ ਸਾਰੇ ਹੀ ਮਰ ਓਏ ਜਿਸ ਕਿਸਮਤ ਖਾਂ ਦੀ ਤੂੰ ਬਾਂਹ ਬਣ ਕੇ ਆਉਣਾ ਉਹ ਤੇਰੇ ਜੂ ਦਾ ਕਾਤਲ ਹੀ ਸ਼ੱਕੂ ਇਸ ਨਸ ਭੱਜ ਚ ਤੈਨੂੰ ਇੱਕੋ ਕਾਟਾ ਪਿਆ ਤੇ ਤੂੰ ਆਪਣੀ ਭੈਣ ਨੂੰ ਜ਼ਰੂਰ ਤੇ ਕਾਤਲ ਦੀ ਨੂੰਹ ਬਣਾ ਦਿੱਤਾ ਤਕਦੀਰ ਨੇ ਇਹ ਜ਼ੁਲਮ ਕੀਤਾ ਕਿ ਦਾਨੀ ਆਪਣੇ ਗੈਰੀਆਂ ਨੂੰ ਜੰਝ ਦੀ ਤਕੀਰ ਦੇਣ ਤੋਂ ਰੁਕੀ ਤਕਦੀਰ ਬਦਲੀ ਹੈ ਤਾਰੀਖ ਵੀ ਬਦਲ ਜਾਏਗੀ ਜੇ ਖਾਵਨ ਦੇ ਕਤਲ ਨੂੰ ਭੁੱਲ ਕੇ ਮੈਂ ਤੇਰੇ ਕੋਲੋਂ ਜੰਝ ਦੀ ਤਾਰੀਖ ਲੈਣ ਆ ਗਈ ਹਾਂ ਤੇ ਯਕੀਨ ਕਰ ਲੈ ਅਸ਼ਮਤ ਖਾਂ ਮੈਂ ਵਾਕਈ ਵੈਰ ਛੱਡ ਦਿੱਤਾ ਤੂੰ ਵੈਰ ਛੱਡ ਦਿੱਤਾ ਤੇ ਮੈਂ ਵੈਰ ਫੜ ਲਿਆ ਪਿਓ ਦੇ ਕਤਲ ਤੋਂ ਲੈ ਕੇ ਕਰਮਦੀਨ ਦੇ ਕੁਆਟਰ ਤੱਕ ਇਹੀ ਕਹਿ ਤੋਂ ਲੈ ਕੇ ਭੈਣ ਦੇ ਕਤਲ ਤੱਕ ਕੋਈ ਇਹੋ ਜਿਹਾ ਰਾਹ ਨਹੀਂ ਜਿਸ ਰਾਹ ਤੋਂ ਤੇਰੇ ਪੁੱਤਰ ਦੀ ਜੰਗ ਜਾਵੇ ਜਾਂ ਤਾਜੀ ਦਿਲ ਡੋਲੀ ਜਾਵੇ ਆਪਣੀ ਭੈਣ ਦੀ ਡੋਲੀ ਰੋਕਣ ਵਾਲੇ ਇਹ ਸੁਪਨੇ ਕੀ ਸੋਚ ਕੇ ਜ਼ਬਾਨ ਬਦਲੀ ਹੈ ਮੇਰੇ ਹਰ ਸਵਾਲ ਦਾ ਮੇਰੇ ਕੋਲ ਇੱਕੋ ਹੀ ਜਵਾਬ ਹੈ ਕਿ ਮੈਂ ਤੇਰਾ ਦੂਜਾ ਸ਼ੇਰ ਹਾਂ ਮਾਂ ਤੈਨੂੰ ਹੋਸ਼ ਬੜੀ ਦੇਰ ਬਾਅਦ ਆਇਆ ਮਾਂ ਸਦਕੇ ਹਿਸਾਬ ਦੀ ਬੜੀ ਦੇਰ ਤੱਕ ਲਵਾਂਗਾ ਮਾਂ ਕਾਲ ਦੇ ਕੇ ਨਹੀਂ ਭੁੱਲੀ ਦਾ ਪੁੱਤਰਾ ਕਤਲ ਕਰਵਾ ਕੇ ਵੀ ਨਹੀਂ ਭੁੱਲੀ ਦਾ ਤੇਰੇ ਸਾਹਮਣੇ ਤੇਰੀ ਭੈਣ ਦਾ ਸੁਹਾਗ ਖਲੋਤਾ ਮੇਰੇ ਸਾਹਮਣੇ ਤੇਰੇ ਸੁਹਾਗ ਦੀ ਕਬਰ ਦੀ ਹੈ ਮਾਂ ਮਾਂ ਨੇ ਇਹਨੂੰ ਮਾਫ ਕਰ ਦਿੱਤਾ ਹੈ ਪਰ ਪੁੱਤਰ ਇਹਨੂੰ ਮਾਰ ਕੇ ਵੀ ਮਾਫ ਨਹੀਂ ਕਰੇਗਾ ਸ਼ਾਕੋ ਜ਼ਬਾਨ ਨੇ ਕੋਈ ਚੀਜ਼ ਹੁੰਦੀ ਹੈ ਜ਼ਮੀਰ ਤੋਂ ਵੱਡੀ ਸ਼ੈ ਨੇ ਸ਼ਾਕੋ ਮਾਂ
मां कहने ते मां दी मनना भी सिख। तू इन जबान दे चुका है शाकू, इस जबान नाल ना तू इन दुश्मन कह सकने ना ही ये कोलो अपने प्यू का हिसाब ले सकने ते ना ही अपनी जागीर मांग सकने। ना ही तू रिश्ता तोड़ सकने ते ना ही ये जबान। तू पतन तक पहुंच, मैं इस जागीर की दूसरी बारिश को लेकर तेरे पीछे पहुंच। लगता क्वार्टर की काली रात फिर साढ़े सिर से आ गई है साजी है। ओ मेरी कल पिछे खिलो जा। ओए जिन्हें आप साढ़े पहले तिक्के नाल टिक पैने ओ किसी की दंध बन सकता है। तुम अगे तो वो तुम पता लगे ये क्यामत कि बनती है। बार परेशान पहुंचे हैं। तेरा पूछा देख के यकीन हो गया इसमत खां के शाकू वाकई दानी दा दूजा पुत्र बन गया। ओए उन दानी समेत हवेली सुट के आया जेड़े बच गए ने उन्होंने पीछे मंगू है। ओए फिर माजर बढ़ के क्यों आया इसमत खान, मुंह पिछाड़ मोड़।
दुश्मन मुका के पार जाने ही। और दुश्मन मुख कहने ते पुलिस को बचली पार जाना जरूरी हो गया। और अखा बंद करके बेड़े बह जा, समझ ले कि तू इलाका घर पहुंच गया। के लग के नसल वाला शिकार कभी अपनी मां तक नहीं पहुंचा। अशफक खान तेरे पीछे ते तानी दे दो शेर ने। ओए प्यू दी कबर तक तोड़ेगा, दुनिया ते दानी दोवां नूं पता लग जाएगा ते दीन दा हक सिर्फ अशफक खान को ले। जिथों तक इस पतन दा पानी चांदा है उथों तक दुनिया मनेगी अशफक खान के तानी शेर दी मां है। तेरी भैन नू लैके जीप च बैठे ते जीप दे अगे लग के दौड़ना शुरू कर दी। लाखिया तेनू दसा तेरी नस्ल का कब्रस्तान किथे मुकदा। Thank you.
अशमत खान ताजिया वाल तार की चकीर वाल मुंह करके नसना शुरू कर दे। ताजी मालदार की कहानी ऐसे कबर तो शुरू हुई सी हशमत खान, ऐसे कबर से खत्म होनी चाहिए। दानी ते आखरी दुश्मन वेतन लेकर नहीं मरा हशमत खान, उन मर भी जा। तू कबर विच भी सुनेगा हशमत खान के दानी शेरां दी मां है।